है तो कितने बचपन का जो छोटा जहा कीड़ा कितने फसया होगा कि इस फील्ड आना इंस्पीरेशन फिर तुम जब तुम अपने आले दुआले अपने सीनियर्स कितने भी देखते हो। हाँ हाँ नहीं मैं मैंने आप बहुत जी लगता कि पग बनना पर मैं डेली नहीं बनता है वो अलग गल है तो पर दिल करता हूँ कि मैं रोज़ बन के जावा पर फिर मैं आ लोग मैंने कि ये लोग ना मेरे दोस्त मित्र भुल जाए। पंजाबी थिएटर अकैडमी के सारे दर्शकों वीर भैन दोस्तों मित्रों एको गुजारिश है अपने डैग सिंह वालों कि ऑलवेज पॉजिटिव बी पॉजिटिव नैगेटिविटी से दूर रहो। थैंक यू हरविंदर वीर से पूरी टीम का कि तुम अज मेरा दिन बनाता एक सरप्राइज दी तो मेरा अज सची ये प्लैन नहीं सगा बट क्योंकि थोड़े ना प्यार है तुम कदे भी आ जा सकते हैं तो वधिया लग्या जे पता हों फिर शायद मैं ना लिखता क्योंकि हूँ जब कित विह पार्टी जी इकट्ठे होंगे तो नाल दे थोड़े भाभी होनी फिर कह दें नहीं है गंजा गंजा कौन रविंदर भीर एयरपोर्ट रोड है जी आप पिछों खरड़ मोहाली तो आते हुए सीधा 82 सेक्टर वालों जी जा रही रोड गुरुद्वार साहब सिंह शहीदों के सामने दी आप उधर जा रहे हैं यस अमर ज्योति स्टूडियो है मैक्सिमम काम इतने मैं कर लैंना होमली जहाँ फील करदा जी मैंने पहला पता होंगे ना भी आना मैं बालों पर जल जुल ला के रखना सी कदे कदे वरत के देखी फिर भी। हेलो फ्रेंड्स मैं थोड़ा अपना होस्ट एंड दोस्त हरपिंदर एंड वेलकम टू अवर यूट्यूब चैनल पंजाबी थिएटर अकैडमी एडे विद द सैलिब्रिटी के अगले एपीसोड के भी थोड़ा सारियां का बहुत बहुत स्वागत है। इस प्रोग्राम के असी सैलिब्रिटी का डे टू डे स्कैड्यूल दिखावे एक डॉक्यूमेंट्री फिल्म के जरिए। फ्रेंड्स अज अं जिस शख्स के नाल थोड़ा रूबरू करावे वो पंजाबी इंडस्ट्री के मन्ने परमन्ने म्यूजिक डायरेक्टर ने मन्ने परमन्ने फिल्म एक्टर ने। फ्रेंड्स थोड़ा जहा हिंट थोड़ा होर दे देना तुम बब्बू मान का सोंग सुने होना पिंड पैरा लगता थोड़ा बहुत याद आया होना चलो थोड़ा जहा हिंट थोड़ा होर दे देना कि जॉर्डन संधु के जिन्हें भी पंजाबी सोंग से वो तो सुने ही होने तुम उन्हों का म्यूजिक जिस शख्स ने किया साढ़े अज के गैसट ऑन है थोड़ा जहा आइडिया थोड़ा आ गया होना। जी हाँ दोस्तों बिल्कुल सही तुम पहचाने साढ़े अज के गैसट ने पंजाबी म्यूजिक इंडस्ट्री के म्यूजिक डायरैक्टर डेवी सिंह भाजी तो आओ दोस्तों उन्होंने घर चलते हैं देखते इस टाइम की कर रहे हैं करावे थोड़ा उन्होंने होम टूर उन्होंने डे टू डे स्कैड्यूल के जाऊँ करावे होर भी बहुत सारिया गल्ला बातें करा तो आओ दोस्तों चलते हैं उन्होंने घर डेवी सिंह जी देखते हैं इस टाइम की कर रहे हैं। हरपिंदर वीरे स्वाद आ गया सच्ची एकदम कि छापा मारे यार मैं सोचा अच्छ भाजी का होम टूर करते हैं देखते डे टू डे स्कैड्यूल की है भाजी का नहीं दस दें मैं पहला पता होंगे ना भी तुम आना मैं बालों पर जल जुल ला के रखना सी एक भाजी दो गल एक सरप्राइज देने का सा एक नव असं शो शुरू किया तो फस्ट एपीसोड मैं सोचा भाजी तो ही करना अच्छ हाँ जी थैंक यू भाजी थैंक यू सो मच बस थोड़े वर्गे बड़े भरावान करके असं तुरे फिर भाजी तो भाजी भाभी दीवा जगह कहानी की है पहले यही दसो तुम गंजे गंजे तो याद आ गया सो पर एक गल दसना हरपिंदर वीरे जदों गाना लिखा सी मैं ये जब मैं यह नहीं गंजा नहीं सीगा जब मेरे बहुत संघने बाल सी जिवें अपने ने यह हैगा कोई 99 98 की गल है तो मेरा बहुत ही प्यारा दोस्त कुलबीर जिन्हें गाना गाया सीगा असी अक्सर उन्होंने दिनों इकट्ठे बैठे होंगे सी कैटरैक तो एक आइडिया ये काम वर्क करना शुरू किया कि इस तरह मैं कुलबीर कहा मैं यार कर सकते आप गाना ये वाला वो कहता भाजी लाइन वधिया करारी जी है शरारत है वैप कर लो चलो बस वो दिमाग जी घूमता सीगा एक दिन फिर मैं दूरदर्शन तो आ रहा सीगा जलंधर तो उत्थे मैं हरेक हफ्ते जाता सीगा प्रोग्राम का असी लिया सी हाफ एन आवर का सीगा साढ़े को चंक हाँ जी प्राइवेट प्रोग्राम सीगा वो मैं डायरैक्ट भी करता हुंदा सी ते फिर वो फाइनल एडिट करके उत्थे सबमिट करके आना हुंदा सीगा मेरे ख्याल शुक्रवार को चलता सी जित तक मैनूं याद हुण क्योंकि हो 20 साल गए उहनूं तो उतों वापसी तो कार च बैठा मैं तो वापसी जो जलंधर निकलिया बस वो फुरना जहा फुरैया मेरे ख्याल 5-10 मिनट सारिया लाइना बन गई बहुत सारिया लाइना लिखिया मैं लगता मैं लुधियाने तो पहले पिछे कितने फगवाड़े तो ही परे मेरा तो माही लम्बा लंझा नहीं जोकर जिहा कौन भाभी दीवा जगह
ਅਤੇ ਆ ਸਾਰੀਆਂ ਲਾਈਨਾਂ ਜਿੰਨੇ ਵੀ ਇਹ ਤਾਂ ਛੇਕ ਰੱਖੀਆਂ ਸੀ ਉਹਦੇ ਵਿੱਚੋਂ ਆਪਾਂ ਨੇ ਗਾਣੇ 'ਚ, ਕਿਉਂਕਿ ਉਦੋਂ ਵੱਧ ਲੰਬਾ ਗਾਣਾ ਬਣਾ ਨਹੀਂ ਸੀ ਸਕਦੇ, ਪਰ ਲਾਈਨਾਂ ਮੈਂ ਲਿਖ ਬਹੁਤ ਲਈਆਂ ਸੀਗੀਆਂ, ਉਹ ਐਂ ਹੀ ਉੱਧੜ ਹੀ ਗਿਆ ਗਾਣਾ, ਉੱਧੜ ਹੀ ਗਿਆ, ਸ਼ਰਾਰਤਾਂ ਹੀ ਸੀਗੀਆਂ ਫਿਰ ਤਾਂ। ਸੋ ਗਾਣਾ ਇਸ ਤਰ੍ਹਾਂ ਫਨ ਵਿੱਚ ਹੀ ਬਣ ਗਿਆ, ਬਟ ਕੁਲਵੀਰ ਨੇ ਗਾਇਆ ਬਹੁਤ ਵਧੀਆ, ਅਤੇ ਅੱਜ ਵੀ ਉਹ 20 ਸਾਲ ਬਾਅਦ ਵੀ ਹਰੇਕ ਵਿਆਹ 'ਚ ਕਿਤੇ ਨਾ ਕਿਤੇ ਕੀ ਉਹਦੀ ਹਾਜ਼ਰੀ ਲੱਗਣੀ ਹੁੰਦੀ ਹੈ। ਅੱਛਾ ਭਾਅ ਜੀ, ਤੁਹਾਨੂੰ ਲੱਗਦਾ ਕਿ ਅਗਲੇ 20 ਸਾਲ ਬਾਅਦ ਇਹ ਗਾਣਾ ਤੁਹਾਡੇ ਉੱਪਰ ਹੀ ਟੁੱਕਣਾ ਸੀ? ਕਿਉਂਕਿ ਹੁਣ ਜਦ ਕਿਤੇ ਵਿਆਹ 'ਤੇ ਪਾਰਟੀ 'ਤੇ ਅਸੀਂ ਇਕੱਠੇ ਹੁੰਦੇ ਹਾਂ, ਅਤੇ ਨਾਲ ਦੇ ਤੁਹਾਡੇ ਭਾਬੀ ਹੋਣੀ ਫਿਰ ਕਹਿ ਦਿੰਦੇ ਨਹੀਂ ਇਹ ਗੰਜਾ ਕੌਣ? ਕਿਆ ਬਾਤ ਹੈ ਭਾਅ ਜੀ, ਕਮਾਲ ਆ, ਬਹੁਤ ਅੱਛੀ ਨੇਚਰ ਲੱਗਦੀ ਭਾਅ ਜੀ ਤੁਹਾਡੀ, ਤੁਸੀਂ ਬਹੁਤ ਨਾਈਸ ਹੋ ਭਾਈ, ਵਾਕਈ। ਕਦੇ ਕਦੇ ਵਰਤ ਕੇ ਦੇਖੀ ਫਿਰ ਵੀਰੇ। ਥੈਂਕ ਯੂ ਵੀਰੇ, ਤੁਹਾਡੇ ਤੋਂ ਹੀ ਸਾਰਾ ਕੁਛ ਮੈਂ ਆਪਣੇ ਵੱਡਿਆਂ ਤੋਂ ਵੀ ਸਿੱਖਦਾ ਰਹਿਣਾ ਅਤੇ ਛੋਟੇ ਭਰਾਵਾਂ ਤੋਂ ਵੀ। ਸੋ ਜਿੱਥੋਂ ਵੀ ਕੋਈ ਵਧੀਆ ਚੀਜ਼ ਮਿਲ ਜੇ ਉਹ ਚੱਕ ਲਓ, ਜਿਹੜੀ ਦੂਜੀ ਕੋਈ ਹਲਕੀ ਫੁਲਕੀ ਮਾੜੀ ਲੱਗਦੀ ਹੈ ਉਹਨੂੰ ਬਾਹਰ ਕੱਢ ਦਿਓ ਜੀ। ਫਿਟਨੈਸ ਮੰਤਰ ਕੀ ਹੈ ਤੁਹਾਡਾ? ਦੱਬ ਕੇ ਖਾਓ, ਮਤਲਬ ਇਹਦਾ ਹੈ ਕਿ ਸਾਰਾ ਕੁਛ ਖਾਓ ਯਾਰ, ਕੋਈ ਰਿਸਟ੍ਰਿਕਸ਼ਨ ਕੁਛ ਨਹੀਂ ਹੈਗੀ ਕਿ ਆਹ ਚੀਜ਼ ਖਾਣੀ ਆ ਨਹੀਂ ਖਾਣੀ, ਇਹ 'ਚ ਫੈਟ ਹੈ 'ਚ ਨਹੀਂ ਫੈਟ ਹੈ, ਸ਼ੂਗਰ ਹੈ ਘੱਟ ਸ਼ੂਗਰ ਹੈ, ਸਭ ਕੁਛ ਖਾਓ ਲੇਕਿਨ ਲੋੜ ਅਨੁਸਾਰ। ਉਸ ਤੋਂ ਬਾਅਦ ਹਲਕਾ ਫੁਲਕਾ ਵਰਕਆਊਟ ਜ਼ਰੂਰੀ ਹੈ ਹਰੇਕ ਬੰਦੇ ਲਈ, ਜ਼ਰੂਰੀ ਆ। ਇੱਕ ਤਾਂ ਵੈਸੇ ਹੀ ਆ ਆਪਣਾ ਫਲੈਟ ਆ ਜਿਹੜਾ ਇਹ 3rd ਫਲੋਰ 'ਤੇ ਹੈ, ਅਤੇ ਪੌੜੀਆਂ ਇਸ ਤਰ੍ਹਾਂ ਕਿੰਨੀ ਵਾਰ ਅਪ ਡਾਊਨ ਹੋ ਜਾਂਦਾ, ਕੋਈ ਚੀਜ਼ ਕਦੇ ਕਾਰ 'ਚ ਭੁੱਲਿਆ ਫਿਰ ਥੱਲੇ ਉਤਰ ਗਏ ਭੱਜ ਗਏ ਉਤਰ ਗਏ ਫਿਰ ਚੜ੍ਹੇ ਆਏ, ਆਪਣੇ ਆਪ ਅੱਧਾ ਵਰਕਆਊਟ ਤਾਂ ਇਹ ਹੈ। ਬਾਕੀ ਜਿਹੜਾ ਰਹਿ ਜਾਂਦਾ ਉਹ ਫਿਰ ਸ਼ਾਮ ਨੂੰ, ਮੈਂ ਜਿਵੇਂ ਹੁਣ ਲੋਕਡਾਊਨ ਸੀਗਾ ਪਿੱਛੇ ਜਿਮ ਬੰਦ ਸੀਗੇ, ਸੋ ਮੈਂ ਛੱਤ ਆਪਣੇ ਕੋਲ ਉੱਪਰ ਲਈ ਅਤੇ ਉੱਥੇ ਫਿਰ ਸਕਿਪਿੰਗ ਕਰ ਲਈ ਦੀ ਸੀਗੀ। ਸਕਿਪਿੰਗ ਤੋਂ ਬਾਅਦ ਪੁਸ਼ਅਪ ਮਾਰ ਲਏ, ਡੰਬਲ ਸੀਗੇ 2-4, ਉਹ ਐਕਸਰਸਾਈਜ਼ਾਂ ਕਰ ਲਈਆਂ। ਸੋ ਮੇਰੇ ਖਿਆਲ ਨਾਲ ਕਾਫੀ ਹੁੰਦਾ, ਜ਼ਰੂਰੀ ਨਹੀਂ ਕਿ ਹੈਵੀ ਵੇਟ ਲਾ ਕੇ ਆਪਾਂ ਐਕਸਰਸਾਈਜ਼ ਕਰਨੀ ਆ। ਸੋ ਡਾਇਟ ਉਹੀ ਹੁੰਦੀ ਹੈ ਜੋ ਆਪਣੇ ਆਮ ਆਪਾਂ ਘਰਾਂ 'ਚ ਖਾਂਦੇ ਹਾਂ, ਉਹ ਸਾਰਾ ਕੁਛ ਖਾਣਾ, ਮਿੱਠਾ ਵੀ ਖਾਣਾ, ਮਿੱਠਾ ਨਮਕੀਨ, ਉਹ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਮੈਂ ਕਹਿੰਦਾ ਵੀ ਸਾਰਾ ਕੁਛ, ਬਟ ਲੇਕਿਨ ਥੋੜ੍ਹਾ ਕਰਕੇ ਲਿਮਿਟ 'ਚ। ਬਾਕੀ ਤੁਹਾਨੂੰ ਪਤਾ ਹੀ ਵੀ ਨਸ਼ਿਆਂ ਤੋਂ ਦੂਰ ਹੀ ਹੈ। ਆਪਣੀ ਜ਼ਿੰਦਗੀ ਬਾਰੇ ਤੋਂ ਕੁਛ ਸਾਨੂੰ ਜਾਣਨਾ ਪਾਓ। ਜ਼ਿੰਦਗੀ ਬਾਰੇ ਕਿਵੇਂ? ਬਸ ਇੰਜੋਏ ਕਰ ਰਿਹਾ, ਜੋ ਸੋਚਿਆ ਸੀਗਾ ਉਸੇ ਲਾਈਨ 'ਚ ਬਾਬਾ ਜੀ ਨੇ ਰੱਖਿਆ ਹੋਇਆ। ਕਾਲਜ ਤੋਂ ਨਿਕਲਦੇ ਸਾਰ ਹੀ ਇਹੀ ਸ਼ੌਂਕ ਸੀਗਾ ਕਿ ਮੈਂ ਐਕਟਰ ਬਣਾ। ਐਕਟਰ ਬਣਨ ਤੱਕ ਦਾ ਸਫ਼ਰ ਲੇਕਿਨ ਬਹੁਤ ਲੰਬਾ ਸੀਗਾ, ਉਹ ਸ਼ਾਇਦ ਮੈਂ ਪਹਿਲਾਂ ਵੀ ਇੱਕ ਵਾਰ ਆਪਾਂ ਜ਼ਿਕਰ ਕਰ ਚੁੱਕੇ ਹਾਂ ਕਿ ਸ਼ੁਰੂਆਤ ਫਿਰ ਮੈਨੂੰ ਭੰਗੜੇ ਤੋਂ ਕਰਨੀ ਪਈ। ਭੰਗੜੇ 'ਚ ਵਧੀਆ ਦੇਸ਼ ਵਿਦੇਸ਼ ਆਪਣੇ ਆਲਮੋਸਟ ਸਾਰਾ ਇੰਡੀਆ ਘੁੰਮ ਲਿਆ ਸੀ ਕਾਲਜ ਟਾਈਮ, ਏ ਯੂਨੀਵਰਸਿਟੀ ਟੀਮ 'ਚ ਸੀ। ਉਸ ਤੋਂ ਬਾਅਦ ਆਲਮੋਸਟ 10-15 ਕੰਟਰੀ, ਉਸ ਟਾਈਮ ਬਹੁਤ ਵੱਡੀ ਗੱਲ ਹੁੰਦੀ ਸੀਗੀ, ਇਹ ਹੁਣ ਦੀ ਨਹੀਂ, ਹੁਣ ਤਾਂ ਹਰੇਕ ਬਾਹਰ ਤੋਂ ਰੈਫਰ ਦਾ ਕਿਤੇ ਵੀ। 91 ਦੇ ਵਿੱਚ ਆਸ ਪਾਸ ਜੇ ਮੈਂ ਗੱਲ ਕਰਾਂ, 87 ਤੋਂ ਲੈ ਕੇ 93-94 ਦੀ ਬਹੁਤ ਘੱਟ ਮੌਕੇ ਹੁੰਦੇ ਸੀਗੇ ਬਾਹਰ ਘੁੰਮਣ ਦੇ। ਸੋ ਭੰਗੜੇ ਦੇ ਸਿਰ 'ਤੇ ਉਹ ਦੁਨੀਆ ਦੇਖੀ। ਉਸ ਤੋਂ ਬਾਅਦ ਹੌਲੀ ਹੌਲੀ ਸਟੂਡੀਓਜ਼ ਦੇ ਇੱਕ ਤੋਂ ਹੁੰਦੇ ਹੋਏ ਦੂਜੇ ਤੋਂ ਹੁੰਦੇ ਹੋਏ ਫਿਰ ਮੈਂ ਕੈਟਰਿਕ 'ਚ ਆ ਗਿਆ। ਉੱਥੇ 7-8 ਸਾਲ ਨਿਕਲ ਗਏ ਕੰਮ ਕਰਦੇ, ਸਿੱਖਦੇ, ਸਿਖਾਉਂਦੇ। ਸੋ ਉਹ ਕਰਦੇ ਕਰਦੇ ਫਿਰ ਹਸ਼ਰ ਮਿਲ ਗਈ, ਤੁਹਾਨੂੰ ਪਤਾ ਹੀ ਆ, ਉਹ 'ਚ ਘੋੜਾ ਸ਼ੂਟਰ ਆਲਮੋਸਟ ਸਾਰੇ ਭਰਾਵਾਂ ਨੂੰ ਯਾਦ ਹੈ। ਉੱਥੋਂ ਪਹੁੰਚਦੇ ਫਿਰ ਮਿਊਜ਼ਿਕ ਵੱਲ ਆਪਣਾ ਆ ਗਿਆ, ਅਤੇ ਕਿਉਂਕਿ ਫਿਲਮਾਂ ਦਾ ਇੱਕ ਕੌਮੇਡੀ ਦਾ ਦੌਰ ਵੀ ਚੱਲ ਰਿਹਾ ਸੀਗਾ, ਕੌਮੇਡੀ 'ਚ ਮੈਂ ਆਪਣੇ ਆਪ ਨੂੰ ਕਿਤੇ ਫਿੱਟ ਨਹੀਂ ਸਮਝਦਾ, ਮੈਨੂੰ ਲੱਗਦਾ ਕਿ ਮੈਂ ਨੈਗੇਟਿਵ ਕਰੈਕਟਰ ਕਰਨਾ ਜ਼ਿਆਦਾ ਵਧੀਆ। ਪਰ ਹੁਣ ਪਿੱਛੇ ਜੇ ਜਿਵੇਂ ਸੁਖਵੀਰ ਭਾਈ ਜੀ ਆਪਾਂ ਤੁਸੀਂ ਜਾਣਦੇ ਹੋ, ਉਹ ਮੈਨੂੰ ਪੋਜ਼ੀਟਿਵ ਵੱਲ ਖਿੱਚੀ ਜਾਂਦੇ ਨੇ ਕਿ ਥੋੜ੍ਹੇ ਇੱਕ ਪੋਜ਼ੀਟਿਵ ਕਰੈਕਟਰ ਕਰੋ, ਕਹਿੰਦੇ ਥੋੜ੍ਹੇ 'ਚ ਮੈਨੂੰ ਵਿਲਨ ਦਿਖਦਾ ਹੀ ਨਹੀਂ, ਉਹ ਇਕੱਲੇ ਹੀ ਬੰਦੇ ਨੇ ਜਿਹੜੇ ਕਹਿੰਦੇ ਮੈਨੂੰ ਵਿਲਨ ਨਹੀਂ ਦਿਖਦਾ। ਚਲੋ ਆਪਾਂ ਹੁਣ ਫਰੰਟ ਆਫ ਕੈਮਰਾ ਹੀ ਗੱਲ ਕਰਦੇ ਹਾਂ, ਅੰਦਰੋਂ ਇੱਕ ਨਾ ਆਵਾਜ਼ ਨਹੀਂ ਆਉਂਦੀ ਹੁੰਦੀ ਕਿ ਉਹ ਫਲਾਣੇ ਬੰਦੇ ਦੀ ਲੁੱਕ ਇੱਕ ਪਾਸੇ ਹੀ ਜਾਂਦੀ, ਬਸ ਚਾਹੇ ਉਹ ਪੰਜਾਬੀ ਕਰੈਕਟਰ ਕਰ ਸਕਦਾ ਜਾਂ ਬੋਲੀਵੁੱਡ ਕਰੈਕਟਰ ਕਰ ਸਕਦਾ ਜਾਂ ਵਿਲਨ ਜਾਂ ਹੀਰੋ, ਹੈ ਨਾ, ਇੱਕ ਤੁਹਾਡੀ ਲੁੱਕ ਆ ਭਾਅ ਜੀ, ਤੁਸੀਂ ਕੋਈ ਵੀ ਕਰੈਕਟਰ 'ਚ ਫਿੱਟ ਹੋ ਸਕਦੇ ਹੋ ਆਰਾਮ ਨਾਲ, ਪੋਜ਼ੀਟਿਵ ਤਾਂ ਤੁਸੀਂ ਕਰਦੇ ਹੋ, ਨੈਗੇਟਿਵ ਵੀ ਤੁਹਾਡੀ ਲੁੱਕ ਵਧੀਆ ਲੱਗਦੀ ਆ, ਪੰਜਾਬੀ ਇੰਡਸਟਰੀ ਦੇ ਨਾਲ ਨਾ ਬੋਲੀਵੁੱਡ ਦੀ ਲੁੱਕ ਵੀ ਹੈ ਤੁਹਾਡੀ, ਮਤਲਬ ਤੁਸੀਂ ਕੋਈ ਵੀ ਕਰੈਕਟਰ ਈਜ਼ੀਲੀ ਕੈਚ ਕਰ ਲੈਂਦੇ ਹੋ, ਲੁੱਕ ਤੁਹਾਡੀ ਭਾਅ ਜੀ ਬਹੁਤ ਕਮਾਲ ਦੀ ਲੁੱਕ ਆ। ਬਟ ਫਿਰ ਹਜੇ ਮੌਕੇ ਨਹੀਂ ਮਿਲੇ, ਜਾਂ ਮੈਂ ਇਹ ਕਹਿ ਸਕਦਾ ਹਜੇ ਆਪਾਂ ਜ਼ਰੂਰ, ਪਹਿਲਾਂ ਵੀ ਗੱਲ ਕੀਤੀ ਸੀ, ਹੁਣ ਫੇਰ ਗੱਲ ਕਰਦਾ ਕਰਾਂਗੇ ਆਪਾਂ ਭਾਅ ਜੀ 2020 ਦੇ ਵਿੱਚ। ਤੁਹਾਡੀ ਫਿਲਮ ਤਾਂ ਮੈਨੂੰ ਪੱਕਾ ਪਤਾ ਹੈ, ਸੱਚੀ ਆ, ਮੈਨੂੰ ਐਂ ਕਿ ਕਦੋਂ ਬਣੇ ਅਤੇ ਕਦੋਂ ਮੌਕਾ ਮਿਲੇ ਕੰਮ ਕਰਨ ਦਾ। ਅਸੀਂ ਫਰੈਂਡ ਸਰਕਲ 'ਚ ਬੈਠੇ ਬੈਠੇ ਗੱਲ ਕੀਤੀ ਸੀ ਅਤੇ ਉਹ ਗੱਲ ਅੱਜ ਵੀ ਮੈਂ ਯਾਦ ਰੱਖੀ ਹੋਈ ਹੈ ਅਤੇ ਮੈਂ ਉਸ ਗੱਲ ਨੂੰ ਫੋਲੋ ਕਰਦਾ। ਠੀਕ ਆ, ਸਭ ਤੋਂ ਪਹਿਲਾਂ ਮੈਨੂੰ ਮੈਂ ਕੈਟਰੈਕ 'ਚ ਗਿਆ, ਠੀਕ ਹੈ, ਉਸ ਤੋਂ ਬਾਅਦ ਮੈਨੂੰ ਗਾਣਾ ਮਿਲਿਆ ਪਿੰਡ ਪਹਿਰਾ ਲੱਗਦਾ, ਹਿੱਟ ਹੋ ਗਿਆ, ਮੈਂ ਪਹਿਲਾਂ ਹੀ ਗਾਣਾ ਉਹਨੇ ਕੱਢਿਆ ਬੱਬੂ ਮਾਨ, ਹਿੱਟ ਹੋ ਗਿਆ। ਉਸ ਤੋਂ ਬਾਅਦ ਆਈ ਗੱਲ
ਘੋੜਾ ਹਸ਼ਰ ਫਿਲਮ ਦੀ ਗੱਲ ਆਈ, ਘੋੜੇ ਦਾ ਕਰੈਕਟਰ ਮੇਰਾ ਹਿੱਟ ਹੋ ਗਈ ਹੈ ਨਾ। ਉਸ ਤੋਂ ਬਾਅਦ ਫੌਜੀ ਗੇਲ ਸਿੰਘ ਆਈ, ਚਲੋ ਫਿਲਮ ਨਹੀਂ ਬਣੀ ਬਟ ਤੁਸੀਂ ਹਾਈਲਾਈਟ ਹੋ ਗਏ ਉਹਦੇ ਵਿੱਚ ਬਹੁਤ ਜ਼ਿਆਦਾ ਐਜ਼ ਅ ਪੋਜ਼ਿਟਿਵ ਕਰੈਕਟਰ। ਅਤੇ ਉਸ ਤੋਂ ਬਾਅਦ ਸਾਡੀ ਇੰਟਰਵਿਊ, ਮੈਂ ਫਸਟ ਇੰਟਰਵਿਊ ਕਰ ਰਿਹਾ ਤੁਹਾਡੇ ਨਾਲ, ਅਤੇ ਐਜ਼ ਆ ਜਿਹੜਾ ਸਾਡਾ ਸ਼ੋਅ ਸ਼ੁਰੂ ਹੋਇਆ ਤਾਂ ਇਹ ਵੀ ਸਾਨੂੰ ਮੈਨੂੰ ਵੀ ਲੱਗਦਾ ਕਿ ਇਹ ਵੀ ਹਿੱਟ ਹੋ ਜਾਊਗਾ ਜਲਦੀ ਤੋਂ ਜਲਦੀ। ਦੇਖੋ ਬਾਬਾ ਜੀ ਕਿਰਪਾ ਕਰਨ, ਮੇਰੇ ਤਾਂ ਵਿਸ਼ੇਸ਼ ਇਹੀ ਨੇ ਮੇਰੇ ਭਰਾ ਲਈ ਕਿ ਤੁਹਾਡਾ ਚੈਨਲ ਤੁਸੀਂ ਜਿਸ ਨਵਾਂ ਹੁਣ ਸਟਾਰਟ ਕੀਤਾ ਅਤੇ ਜਿਸ ਤਰ੍ਹਾਂ ਤੁਹਾਡੀ ਸੋਚ ਹੈ, ਜਿਸ ਤਰ੍ਹਾਂ ਤੁਹਾਡੀ ਟੀਮ ਹੈ, ਤਾਂ ਮੈਨੂੰ ਲੱਗਦਾ ਕਿ ਤੁਸੀਂ ਮਿਹਨਤੀ ਵੀ ਹੋ ਅਤੇ ਡਾਊਨ ਟੂ ਅਰਥ ਬੰਦੇ ਤੁਸੀਂ ਮੈਨੂੰ ਕਹੀ ਜਾਂਦੇ, ਤੁਸੀਂ ਆਪ ਹੋ ਬੇਸਿਕਲੀ, ਅਤੇ ਤੁਹਾਡੀ ਟੀਮ ਮੈਨੂੰ ਉਹ 'ਚ ਰਾਈਜ਼ ਕਰਨ ਵਾਲੇ ਕਾਫੀ ਮੈਨੂੰ ਲੱਛਣ ਜਿਹੇ ਦਿਖਦੇ ਨੇ। ਸੋ ਬਹੁਤ ਛੇਤੀ ਤੁਹਾਡਾ ਚੈਨਲ ਮੈਂ ਉਹਨੂੰ ਕਿਸੇ ਲੈਵਲ 'ਤੇ ਦੇਖਣਾ ਚਾਹੁੰਦਾ, ਅਰਦਾਸ ਕਰਦਾ ਸੱਚੇ ਪਾਤਸ਼ਾਹ ਜੀ ਨੂੰ। ਦਵਿੰਦਰ ਸਿੰਘ ਤੋਂ ਡੇਵਿਡ ਸਿੰਘ ਦਾ ਇਹ ਕਿੱਦਾਂ, ਮਤਲਬ ਕਹਾਣੀ ਕੀ ਸੀ ਇਹਦੀ? ਦਵਿੰਦਰ ਹੁਣ ਵੀ ਪਹਿਲਾਂ ਤਾਂ ਇਹ ਦੱਸਦਾ ਕਿ ਜੇ ਮੈਨੂੰ ਹੁਣ ਅੱਜ ਦੀ ਡੇਟ 'ਚ ਵੀ ਜੇ ਕੋਈ ਹਾਕ ਮਾਰਦਾ ਬਾਈ ਦਵਿੰਦਰ, ਤਾਂ ਮੈਨੂੰ ਘੱਟੋ ਘੱਟ ਪਤਾ ਲੱਗ ਜਾਂਦਾ ਕਿ ਇਹ ਮੇਰਾ ਘੱਟੋ ਘੱਟ 15-20 ਸਾਲ ਪੁਰਾਣਾ, ਉਦੋਂ ਪਹਿਲਾਂ ਦਾ ਮਿੱਤਰ ਹੈ ਕੋਈ, ਜਿਹੜਾ ਡੈ ਵੀ ਗਾ ਤਾਂ ਮੈਨੂੰ ਪਤਾ ਲੱਗਦਾ ਵੀ ਹੋਣ ਵਾਲਾ ਹੈ। ਸੋ ਐਕਚੁਲੀ ਘਰਦਿਆਂ ਨੇ ਤਾਂ ਨਾ ਦਵਿੰਦਰ ਸਿੰਘ ਹੀ ਰੱਖਿਆ ਸੀਗਾ ਅਤੇ ਖੰਨੇ ਤੋਂ ਬਿਲੋਂਗ ਕਰਦਾ। ਉਸ ਟਾਈਮ ਭੰਗੜੇ ਤੋਂ ਬਾਅਦ ਜਦੋਂ ਫੀਲਡ, ਚਲੋ ਇੱਕ ਨਾਂ ਘੁੰਮਿਆ ਆਰਟਿਸਟਾਂ 'ਚ, ਭੰਗੜੇ ਵਾਲਿਆਂ 'ਚ ਜਾਂ ਸਾਡੀ ਮਿਊਜ਼ਿਕ ਇੰਡਸਟਰੀ 'ਚ, ਤਾਂ ਦਵਿੰਦਰ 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 ਉਸ ਟਾਈਮ ਇੰਡਸਟਰੀ 24-25 ਸੀਗੇ ਅਲੱਗ ਅਲੱਗ ਫੀਲਡ ਦੇ ਵਿੱਚ। ਉਹ ਫਿਰ ਦੱਸਣਾ ਪੈਂਦਾ ਸੀ ਦਵਿੰਦਰ, ਅੱਛਾ ਭਾਈ ਦਵਿੰਦਰ ਬੋਲਦਾ, ਕਿਹੜਾ ਜੀ? ਅੱਛਾ ਖੰਨੇ ਤੋਂ, ਅੱਛਾ ਦਵਿੰਦਰ ਖੰਨੇ ਵਾਲਾ ਬਾਈ, ਮੈਂ ਨਹੀਂ ਦਵਿੰਦਰ ਖੰਨੇ ਵਾਲਾ ਨਹੀਂ ਦਵਿੰਦਰ, ਫਿਰ ਦੱਸਣਾ ਪੈਂਦਾ ਜਾਂ ਦਵਿੰਦਰ ਭੰਗੜੇ ਵਾਲਾ ਜਾਂ ਦਵਿੰਦਰ ਕੈਟਰੈਕ ਵਾਲਾ। ਦਵਿੰਦਰ ਖੰਨੇ ਵਾਲਾ ਜਿਹੜਾ ਬਾਈ ਜੀ, ਹਾਂ ਸਾਡੇ ਵੱਡੇ, ਮੇਰੇ ਵੱਡੇ ਭਾਈ ਸਾਹਿਬ, ਉਹਨਾਂ ਦਾ ਇੱਕ ਮੁਕਾਮ ਹੈ ਬਹੁਤ ਵੱਡਾ, ਸਟਾਰ ਰਾਈਟਰ। ਸੋ ਮੈਂ ਵੀ ਐਂ ਦੱਸਣਾ ਕੁਛ ਅਲੱਗ ਯੂਨੀਕ ਜਿਹਾ ਨਾ ਹੋਣਾ ਚਾਹੀਦਾ। ਅਤੇ ਮੇਰਾ ਦੋਸਤ ਹੈ ਮੈਲ, ਉਹ ਮੈਨੂੰ ਅਕਸਰ ਡੈਵੀ ਦੇ ਨਾਂ 'ਤੇ ਬੁਲਾਉਂਦਾ ਹੁੰਦਾ ਸ਼ੁਰੂ ਤੋਂ ਹੀ। ਨਾ ਫਿਰ ਮੈਂ ਸੋਚਿਆ ਮੈਂ ਯਾਰ ਕੁਛ ਫੰਕੀ ਜਿਹਾ ਨਾਂ ਰੱਖ ਲੈਣਾ, ਛੋਟਾ ਜਿਹਾ ਸ਼ੋਰਟ ਜਿਹਾ, ਇੱਕ ਨਾਲੇ ਗਾਣਿਆਂ 'ਚ ਫਿੱਟ ਹੋ ਜਾ ਕਰੂਗਾ ਛੇਤੀ। ਹਾਂ ਉਹ ਵੀ ਚਲੋ ਬਾਬਾ ਜੀ ਨੇ, ਅਤੇ ਉਹ ਡੈਵੀ ਸਿੰਘ, ਉਹ ਕਹਿੰਦਾ ਮੇਰੀ ਟੇਪ 'ਤੇ ਤੂੰ ਬਾਈ ਡੈਵੀ ਸਿੰਘ ਲਿਖਣਾ। ਮੈਂ ਠੀਕ ਹੈ, ਮੈਂ ਉਦੋਂ ਪਹਿਲਾਂ ਮੈਨੂੰ ਇੱਕ ਵਾਰ ਪੁੱਛ ਲੈਣ ਦੇ। ਗੁਰਦਾਸ ਭਾਅ ਜੀ ਆਏ ਸੀਗੇ ਸਟੂਡੀਓ 'ਚ ਕੈਟਰੈਕ, ਅਸੀਂ ਬੈਠੇ, ਮੈਂ ਭਾਅ ਜੀ ਨੂੰ ਕਿਹਾ ਮੈਂ ਭਾਅ ਜੀ ਇੱਕ ਗੱਲ ਪੁੱਛਣੀ ਹੈ ਤੁਹਾਨੂੰ। ਕਹਿੰਦੇ ਕੀ ਦਵਿੰਦਰ? ਮੈਂ ਭਾਅ ਜੀ ਨਾਂ ਚੇਂਜ ਕਰਨਾ। ਕਹਿੰਦੇ ਅੱਛਾ ਕੀ ਰੱਖਣਾ? ਮੈਂ ਜੀ ਡੈਵੀ ਸਿੰਘ। ਕਹਿੰਦੇ ਅੱਛਾ, ਅੱਖਾਂ ਜੀ ਬੰਦ ਕੀਤੀਆਂ ਥੋੜ੍ਹੀ ਦੇਰ। ਕਹਿੰਦੇ ਠੀਕ ਆ, ਕਹਿੰਦੇ ਜਾ, ਕਹਿੰਦੇ ਅੱਛਾ ਜਾ। ਅਤੇ ਉਸ ਦਿਨ ਤੋਂ ਬਾਅਦ, ਉਹ ਤੋਂ ਬਾਅਦ ਜਿਹੜੀ ਪਹਿਲੀ ਟੇਪ ਆਈ ਉਹ 'ਤੇ ਡੈਵੀ ਸਿੰਘ, ਅਤੇ ਫਿਰ ਗਾਣਿਆਂ ਦੇ ਵਿੱਚ ਜਿਹੜਾ ਨਾਂ ਸ਼ੁਰੂ ਕੀਤਾ ਮਿਊਜ਼ਿਕ ਐਜ਼ ਏ ਮਿਊਜ਼ਿਕ ਡਾਇਰੈਕਟਰ ਡੈਵੀ ਸਿੰਘ, ਇੱਥੇ ਕੋਈ ਨਹੀਂ ਸੀ ਯੂਜ਼ ਕਰਦਾ। ਅੱਜ ਜਿੰਨੇ ਵੀ ਮਿਊਜ਼ਿਕ ਡਾਇਰੈਕਟਰ ਡਾਇਰੈਕਟਰ ਅੱਜ ਤੁਹਾਨੂੰ ਪਤਾ ਲੱਗ ਜਾਂਦਾ ਕਿ ਬਿਗਨਿੰਗ 'ਚ ਨਾਂ ਆਉਂਦਾ। ਉਦੋਂ ਪਹਿਲਾਂ ਸੱਤ ਇਸ ਮੇਰੇ ਤੋਂ ਪਹਿਲਾਂ ਮੈਨੂੰ ਨਹੀਂ ਸੀ ਲੱਗਦਾ ਕੋਈ ਇੱਥੇ ਕੋਈ ਕਰਦਾ ਸੀਗਾ। ਸੋ ਉੱਥੋਂ ਡੈਵੀ ਸਿੰਘ ਸਟਾਰਟ ਹੋਇਆ ਅਤੇ ਐਜ਼ ਏ ਮਿਊਜ਼ਿਕ ਡਾਇਰੈਕਟਰ ਗਾਣੇ 'ਚ ਨਾਂ ਆਉਣ ਲੱਗ ਗਿਆ, ਕਿਉਂਕਿ ਉਦੋਂ ਪਹਿਲਾਂ ਸਿਰਫ ਰਾਈਟਰਾਂ ਦੇ ਨਾਂ ਆਉਂਦੇ ਸੀਗੇ। ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਸੋ ਮੇਰੇ ਜਿਹੜੇ ਸੀਨੀਅਰ ਸੀਗੇ ਜਾਂ ਸਮਕਾਲੀ ਸੀਗੇ, ਜਿਵੇਂ ਓਜਾ ਸਾਹਿਬ, ਸੁਖਪਾਲ ਸੁੱਖ ਬਾਈ ਹੋਣੀ, ਅਤੁਲ ਸ਼ਰਮਾ ਜੀ, ਸੁਰਿੰਦਰ ਬਚਨ ਜੀ, ਵਰਿੰਦਰ ਬਚਨ ਜੀ, ਕੁਲਜੀਤ, ਤੇਜਵੰਤ ਗਿੱਟੂ, ਜਿੰਨੇ ਵੀ ਉਹ ਨਹੀਂ ਨਾਂ ਯੂਜ਼ ਕਰਦੇ ਸੀਗੇ, ਉਹਨਾਂ 'ਚ ਫਿਰ ਦੱਸ ਸੀਗਾ। ਪਰ ਇਹ ਸੀ ਉਹ ਜਿਹੜੇ ਜਿੰਨੇ ਵੀ ਸਾਰੇ ਪੁਰਾਣੇ, ਮੈਂ ਇੱਕ ਉਹਨਾਂ ਦੀ ਸ਼ਾਨ ਦੇ ਵਿੱਚ ਮੈਂ ਦੋ ਕੁ ਲਫ਼ਜ਼ ਕਹੂੰਗਾ, ਕਿਉਂਕਿ ਸਾਰੇ ਇੰਨੇ ਕੁ ਵਧੀਆ ਸਾਡੇ ਸੰਗੀਤਕਾਰ ਸੀਗੇ, ਮਿਊਜ਼ਿਕ ਡਾਇਰੈਕਟਰ ਸੀਗੇ, ਵੀ ਉਹਨਾਂ ਨੂੰ ਵਿੱਚ ਨਾਂ ਪਾਉਣ ਦੀ ਲੋੜ ਨਹੀਂ ਸੀ, ਉਹਨਾਂ ਦੀ ਸਾਰਿਆਂ ਦੀ ਆਪਣੀ ਇੱਕ ਪਛਾਣ ਸੀਗੀ। ਜਦੋਂ ਅਹੂਜਾ ਸਾਹਿਬ ਦਾ ਫਸਟ ਪਹਿਲਾ ਹੀ ਇੰਟਰੋਡਕਸ਼ਨ, ਜਿਹੜਾ ਇੰਟਰਲਿਊਡ ਹੁੰਦਾ, ਯਾਨੀ ਕਿ ਇੰਟਰੋਡਕਸ਼ਨ ਹੁੰਦੀ ਹੈ 27 ਤੋਂ ਪਹਿਲਾਂ, ਅਤੇ ਉਹ ਜਾਂ ਵੱਜਣਾ ਤਾਂ ਉੱਥੋਂ ਪਤਾ ਲੱਗ ਜਾਂਦਾ ਸੀ ਕਿ ਅਹੂਜਾ ਸਾਹਿਬ ਦਾ ਮਿਊਜ਼ਿਕ ਹੈ। ਉੱਥੇ ਹੀ ਪਤਾ ਲੱਗ ਜਾਂਦਾ ਸੀ ਕਿ ਇਹ ਅਤੁਲ ਸ਼ਰਮਾ ਜੀ ਦਾ, ਇਹ ਸੁਰਿੰਦਰ ਬਚਨ ਜੀ ਦਾ, ਉਹਨਾਂ ਦੇ ਸਟਾਈਲ ਸੀਗੇ। ਸੋ ਉਹਨਾਂ ਨੂੰ ਨਾਵਾਂ ਦੀ ਲੋੜ ਨਹੀਂ ਸੀਗੀ, ਉਹ ਆਪਣੇ ਆਪ 'ਚ ਉਹਨਾਂ ਦੀ ਇੱਕ ਰੁਤਬਾ ਉਹਨਾਂ ਦਾ ਵੱਡਾ ਸੀਗਾ। ਇਹ ਤਾਂ ਸਾਨੂੰ ਬਾਅਦ 'ਚ ਲੋੜ ਪਈ ਹੈ ਦੱਸਣ ਦੀ ਕਿ ਆਹ ਮੇਰਾ ਗਾਣਾ, ਮੇਰਾ ਗਾਣਾ। ਐਜ਼ ਐਨ ਐਕਟਰ ਹੋਵੇ ਜਾਂ ਐਜ਼ ਐਨ ਮਿਊਜ਼ਿਕ ਡਾਇਰੈਕਟਰ ਹੋਵੇ, ਇੰਸਪੀਰੇਸ਼ਨ ਕਿੱਥੋਂ ਮਿਲਦੀ ਤੁਹਾਨੂੰ? ਹੈ ਤਾਂ ਕਿਤੇ ਬਚਪਨ ਦਾ ਜਿਹੜਾ ਛੋਟਾ ਜਿਹਾ ਕੀੜਾ ਕਿਤੇ ਫਸਿਆ ਹੋਇਆ ਸੀਗਾ ਕਿ ਇਸ ਫੀਲਡ 'ਚ ਆਉਣਾ। ਇੰਸਪੀਰੇਸ਼ਨ ਫਿਰ ਤੁਹਾਨੂੰ ਜਾਂ ਤੁਸੀਂ ਆਪਣੇ ਆਲੇ ਦੁਆਲੇ ਆਪਣੇ ਸੀਨੀਅਰਸ ਨੂੰ ਕਿਤੇ ਨੂੰ ਵੀ ਦੇਖਦੇ ਹੋ, ਹਰੇਕ ਬੰਦੇ ਤੋਂ ਤੁਹਾਨੂੰ ਇੱਕ ਵਧੀਆ ਚੀਜ਼ ਤੁਹਾਡੇ 'ਚ ਉਹ ਅੱਖ ਹੋਣੀ ਚਾਹੀਦੀ ਆ ਲੱਭਣ ਵਾਲੀ, ਪਿੱਕ ਕਰਨ ਲਈ। ਹਰੇਕ ਬੰਦਾ ਤੁਹਾਨੂੰ ਕੁਛ ਨਾ ਕੁਛ ਸਿਖਾ ਕੇ ਜਾਂਦਾ। ਉਹ ਇੰਸਪੀਰੇਸ਼ਨ ਮੈਂ ਨਹੀਂ ਕਹੂੰਗਾ ਕਿ ਕਿਸੇ ਇੱਕ ਬੰਦੇ ਤੋਂ ਮਿਲਦੀ ਆ, ਉਹ ਅਲੱਗ ਅਲੱਗ ਬਹੁਤ ਸਾਰੇ ਸੋਰਸਿਸ ਤੋਂ ਮਿਲ ਜਾਂਦੀ ਹੈ। ਸਿਰਫ ਤੁਹਾਡੀ ਇੱਕ ਇੱਛਾ ਹੋਣੀ ਚਾਹੀਦੀ ਕਿ ਮੈਂ ਲੈਣੀ ਆ। ਹਰ ਕਾਮਯਾਬ ਇਨਸਾਨ ਦੇ ਪਿੱਛੇ ਇੱਕ ਨਾ ਸਟਰਗਲ ਦੀ ਕਹਾਣੀ ਹੁੰਦੀ ਆ, ਉਹ ਸਟਰਗਲ ਦੀ ਕਹਾਣੀ ਸਾਡੇ ਆਡੀਅੰਸ ਨਾਲ ਜ਼ਰੂਰ ਸ਼ੇਅਰ ਕਰਿਓ ਆਪਣੇ। ਹਰਪਿੰਦਰ ਵੀਰੇ, ਸਟਰਗਲ ਉਸ ਤਰ੍ਹਾਂ ਦੀ ਤਾਂ ਦੇਖੋ, ਜੇ ਮੈਂ ਗੱਲ ਕਰਾਂ ਕਿ ਇੱਕ ਹੁੰਦੀ ਸਟਰਗਲ ਹਾਰਡ ਕੋਰ, ਵੀ ਇਸ ਦਫ਼ਤਰ ਤੋਂ ਉਸ ਦਫ਼ਤਰ ਤੱਕ
ਉੱਥੋਂ ਉਹਨੇ ਭੇਜ ਦਿੱਤਾ ਜੀ ਉੱਥੋਂ ਵਾਪਸ ਉਹਦੇ ਕੋਲ ਚਲੇ ਜਾਓ ਜੀ। ਉਹ ਕਹਿੰਦਾ ਜੀ ਮੇਰੇ ਕੋਲ ਕੰਮ ਨਹੀਂ, ਮੇਰੇ ਕੋਲ ਇੱਧਰ ਕੰਮ ਨਹੀਂ। ਇਸ ਤਰ੍ਹਾਂ ਦੀ ਸਟਰਗਲ ਤਾਂ ਨਹੀਂ ਹੈਗੀ ਕੀਤੀ ਉਸ ਮਾਲਕ ਦੀ ਰਹਿਮਤ ਨਾਲ। ਸਟਰਗਲ ਜਿਹੜੀ ਹੈਗੀ ਆ ਉਹ ਟਾਈਮ ਪੀਰੀਅਡ ਦੀ ਜ਼ਰੂਰ ਹੈਗੀ ਹੈ ਕਿ ਜਦੋਂ ਤੋਂ ਸ਼ੁਰੂ ਹੋਇਆ ਸੀਗਾ ਅਤੇ ਉਹ ਮੁਕਾਮ ਹਾਸਲ ਕਰਨ ਨੂੰ ਟਾਈਮ ਬਹੁਤ ਲੱਗ ਗਿਆ ਕਿਉਂਕਿ ਉਹ ਦੌਰ ਸਿੱਖਦਾ ਰਿਹਾ। ਮੈਂ ਸਿੱਖਦੇ ਐਕਸਪੀਰੀਅੰਸਿਸ ਕੰਮ ਦੇ ਵੀ ਦੁਨੀਆਦਾਰੀ ਦੇ ਵੀ, ਜਿੱਥੇ ਮਸ਼ੀਨਾਂ ਨਾਲ ਯਾਰੀ ਪਈ ਜਾਂ ਉੱਥੋਂ ਕੁਛ ਸਿੱਖਣ ਨੂੰ ਮਿਲਿਆ, ਉੱਥੇ ਦੁਨਿਆਵੀ ਤੌਰ 'ਤੇ ਜਿਹੜੇ ਦੋਸਤ ਮਿੱਤਰ ਮਿਲਦੇ ਗਏ ਉਹ 'ਚ ਚੰਗੇ ਵੀ ਦੋਨੇ ਤਰ੍ਹਾਂ ਦੇ ਹੁੰਦੇ ਨੇ, ਪੋਜ਼ਿਟਿਵ ਨੈਗੇਟਿਵ, ਉਹ ਮਿਲਦੇ ਗਏ ਅਤੇ ਉਹ ਐਕਸਪੀਰੀਅੰਸ ਜਿਹੜਾ ਸੀਗਾ ਜ਼ਿੰਦਗੀ ਦਾ ਉਹ ਗੇਨ ਕਰਦੇ ਗਏ। ਸੋ ਮੈਂ ਉਹਨੂੰ ਵੀ ਸਟਰਗਲ ਨਹੀਂ ਸਮਝਦਾ, ਉਹ ਇੱਕ ਉਹ ਵੀ ਲਰਨਿੰਗ ਪ੍ਰੋਸੈਸ ਹੈ ਅੱਜ ਤੱਕ ਜਿਹੜਾ ਚੱਲਦਾ ਆ ਰਿਹਾ। ਸੋ ਪਰ ਜਿਹੜੀ ਇਹ ਮੇਰੀ ਜਰਨੀ ਹੈ ਇਹਦੇ 'ਚ ਆਸ਼ੀਰਵਾਦ ਮਾਤਾ ਪਿਤਾ ਜੀ ਦਾ, ਜਿਨ੍ਹਾਂ ਨੇ ਸ਼ੁਰੂ ਤੋਂ ਹੀ ਕਦੇ ਰੋਕਿਆ ਨਹੀਂ ਹੈਗਾ ਵੀ ਇਸ ਲਾਈਨ 'ਚ ਆਉਣ ਬਾਰੇ। ਉਸ ਤੋਂ ਬਾਅਦ ਜਦੋਂ ਤੋਂ ਵਿਆਹ ਹੋ ਜਾਂਦਾ ਫਿਰ ਵਾਈਫ ਦਾ, ਮੇਰਾ ਜੀਵਨ ਸਾਥੀ ਪ੍ਰੀਤੀ, ਉਹਦਾ, ਬੇਟੇ ਦਾ, ਦੋਨਾਂ ਨੇ ਮੈਨੂੰ, ਬੇਟਾ ਹੁਣ ਵੱਡਾ ਹੈ ਅਤੇ ਹੁਣ ਤਾਂ ਪੁੱਛ ਕਰਦਾ ਵਧੀਆ ਹੈ ਨਾ ਵੀ ਪਾਪਾ ਚੱਕ ਦਿਓ ਫਟੇ ਕਰਾਂ, ਐਂ ਹੋ ਜੂਗਾ, ਆਹ ਹੋਊਗਾ, ਤੂੰ ਥੋੜ੍ਹਾ ਦੇਖਿਓ ਐਂ ਹੋ ਜਾਣਾ, ਵਧੀਆ ਹੋ ਜਾਣਾ, ਘੈਂਟ ਹੋ ਜਾਣਾ। ਸੋ ਜਿਹੜਾ ਦੂਜਾ ਇਹ ਦੌਰ ਸੀਗਾ ਪਿਛਲੇ 22-23 ਸਾਲ ਦਾ, ਉਹ 'ਚ ਫਿਰ ਪ੍ਰੀਤੀ ਵੱਲੋਂ ਵਧੀਆ ਸਾਥ ਹੈ ਪੂਰਾ ਹਰ ਟਾਈਮ 'ਤੇ। ਜਿੱਥੇ ਕਿਤੇ ਵੀ ਫਾਈਨੈਂਸ਼ਲੀ ਕਿਤੇ ਲੋੜ ਪਈ ਹੈ, ਇੱਕ ਦੋ ਵਾਰ ਇਹ ਵੀ ਹੋਇਆ ਕਿ ਉਹਦੇ ਮੈਂ ਗਹਿਣੇ ਵਿੱਚ ਕੇ ਵੀ ਮੈਂ ਕਿਸੇ ਯਾਰ ਦੋਸਤ ਦੀ ਟੇਪ ਕੀਤੀ ਹੋਈ ਹੈ ਤਾਂ ਉਹਨੇ ਕਦੇ ਐਂ ਨਹੀਂ ਕਿਹਾ ਵੀ ਤੁਸੀਂ ਰਹਿਣ ਦਿਓ, ਸੋ ਉਹਨੇ ਫੜਾਈ ਕਹਿੰਦੇ ਵੀ ਆ ਚੱਕੋ ਜੀ, ਅਤੇ ਉਹ ਵੀ ਕਿਸੇ ਮਿੱਤਰ ਦੀ ਟੇਪ ਕੀਤੀ ਹੋਈ ਹੈ। ਦੈਟਸ ਇਟ। ਤੁਹਾਡਾ ਅੱਜ ਦਾ ਸਕੈਡਿਊਲ ਕੀ ਹੈ? ਕੋਈ ਨਹੀਂ, ਤੁਹਾਡੇ ਨਾਲ ਹੀ ਹੈ। ਮੈਂ ਬਸ ਇਦੋਂ ਬਾਅਦ ਇੱਕ ਤਾਂ ਸਟੂਡੀਓ ਜਾਣਾ ਸੀਗਾ ਅਤੇ ਇੱਕ ਦੋ ਮੀਟਿੰਗਸ ਨੇ, ਅਤੇ ਜੇ ਤੁਹਾਡੇ ਕੋਲ ਟਾਈਮ ਹੈਗਾ ਤਾਂ ਨਾਲੇ ਚੱਲੋ, ਮੇਰੇ ਕੋਈ ਦਿੱਕਤ ਨਹੀਂ। ਕੋਈ ਚੱਕਰ ਨਹੀਂ, ਆਪਾਂ ਚੱਲਦੇ ਹਾਂ ਪਹਿਲਾਂ ਰਸਤੇ 'ਚ ਕਿਤੇ ਬੈਠ ਕੇ, ਪਹਿਲਾਂ ਮੈਂ ਨਾ ਕਾਫੀ ਪੀ ਲਈ ਹੈ ਨਾ। ਜੀ ਜੀ ਬਿਲਕੁਲ ਜ਼ਰੂਰ, ਅਤੇ ਉਸ ਤੋਂ ਬਾਅਦ ਫਿਰ ਬਾਕੀ ਦੀਆਂ ਗੱਲਾਂ ਫਿਰ ਆਪਾਂ ਜੇ ਚਾਹੋ ਤਾਂ ਕਰਦੇ ਰਹਾਂਗੇ। ਜੀ ਜੀ ਬਿਲਕੁਲ ਬਿਲਕੁਲ। ਤਾਂ ਲੁੱਕ ਅਸੀਂ ਦੇਖ ਲਈ, ਮੇਰੀ ਆਡੀਅੰਸ ਜਿਹੜੀ ਆ ਉਹਨਾਂ ਨੇ ਤੁਹਾਨੂੰ ਟਰਬਨ ਦੇ ਵਿੱਚ ਨਹੀਂ ਦੇਖਿਆ। ਹਾਂ ਹਾਂ, ਨਹੀਂ ਮੈਂ, ਮੈਨੂੰ ਆਪ ਬਹੁਤ ਵਧੀਆ ਲੱਗਦਾ ਕਿ ਪੱਗ ਬੰਨਣਾ, ਪਰ ਮੈਂ ਡੇਲੀ ਨਹੀਂ ਬੰਨਦਾ ਹੈਗਾ, ਉਹ ਅਲੱਗ ਗੱਲ ਹੈ। ਹਾਂਜੀ ਹਾਂਜੀ। ਅਤੇ ਪਰ ਦਿਲ ਕਰਦਾ ਹੁੰਦਾ ਕਿ ਮੈਂ ਰੋਜ਼ ਬੰਨ ਕੇ ਜਾਵਾਂ, ਪਰ ਫਿਰ ਮੈਂ ਆਹ ਲੋਕ ਮੈਨੂੰ ਇਹ ਕਿ ਇਹ ਲੁੱਕ ਨਾ ਮੇਰੇ ਦੋਸਤ ਮਿੱਤਰ ਭੁੱਲ ਜਾਣ। ਸੋ ਮੈਨੂੰ ਇੱਕ ਇਹ ਲੱਗਦਾ ਕਿ ਜਦੋਂ ਵੀ ਮੈਂ ਕੋਈ ਪੋਜ਼ਿਟਿਵ ਕਰੈਕਟਰ ਕਰਾਂ ਕਿ ਵਧੀਆ ਸ਼ਰੀਫੀ ਜਿਹੜਾ ਸ਼ਰਾਫਤ ਵਾਲਾ, ਫਿਰ ਮੈਂ ਉਹ ਪੱਗ ਬੰਨ ਕੇ ਕਰਾਂ, ਅਤੇ ਜਦੋਂ ਕੋਈ ਨੈਗੇਟਿਵ ਜਾਂ ਕੁਛ ਗਲਤ ਕੰਮ ਕਰਨਾ ਜਾਂ ਕੋਈ ਐਜ਼ ਅ ਵਿਲਨ, ਫਿਰ ਮੈਂ ਆਹ ਲੁੱਕ ਰੱਖਾਂ, ਫਿਰ ਉਹ 'ਚ ਮੈਂ ਪੱਗ ਨਾ ਬੰਨਾਂ, ਕਿਉਂਕਿ ਉਹ ਜਿਹੜੀ ਸਰਦਾਰੀ ਵਾਲੀ ਹੈ ਲੁੱਕ ਹੈ, ਸਰਦਾਰੀ ਲੁੱਕ 'ਚ ਮੈਂ ਬਦਮਾਸ਼ੀ ਮੈਂ ਤਾਂ ਨਹੀਂ ਕਰਨਾ ਚਾਹੂੰਗਾ। ਬਾਕੀ ਮੇਰੇ ਡਾਇਰੈਕਟਰਾਂ ਦਾ ਮੈਨੂੰ ਪਤਾ ਨਹੀਂ ਵੀ ਕਿਸ ਤਰ੍ਹਾਂ ਦਾ ਕਰੈਕਟਰ ਦਿੰਦੇ ਨੇ, ਮੇਰੀ ਕੋਸ਼ਿਸ਼ ਇਹ ਹੋਊਗੀ ਕਿ ਸ਼ਾਇਦ ਮੈਂ ਘੱਟ ਕਰਾਂ, ਉਹ ਹੀ ਕੋਈ ਗੱਲ ਜੀ। ਆ ਤੁਸੀਂ 2 ਮਿੰਟ ਬੈਠੋ, ਮੈਂ ਤਿਆਰ ਹੋ ਜਾਂ ਅਤੇ ਨਾਲੇ ਪੱਗ ਵੀ ਬੰਨ ਲਾ, ਹੈ ਨਾ? ਚਲੋ ਠੀਕ ਹੈ। ਹਾਂਜੀ ਭਾਜੀ, ਰੈਡੀ? ਚਲੀਏ ਭਾਜੀ, ਫਿਰ ਚਲੋ ਭਾਜੀ। ਓ ਭਾਜੀ, ਇਹਦੀ ਕਹਾਣੀ ਤਾਂ ਰਹੇਗੀ ਸਾਡੀ। ਕੀ ਕਹਾਣੀ? ਪਲੀਜ਼ ਇਹਦੀ ਕਹਾਣੀ ਜ਼ਰੂਰ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ। ਜਸਟ ਫੋਟੋ ਹੀ ਨਹੀਂ ਚ ਕਹਾਣੀ ਕੀ ਹੋਈ ਸੀ? ਫੋਟੋ ਭਾਜੀ ਜਵਾਨ ਤਾਂ ਤੁਸੀਂ ਹੁਣ ਵੀ ਲੱਗਦੇ ਹੋ, ਉੱਥੇ ਤਾਂ ਸੱਚੀ ਹੈਗੇ ਸੀ ਜਵਾਨ। ਇਹ ਫੋਟੋ ਹੈਗੀ 1991 ਚ ਜਦੋਂ ਸਾਡੀ ਮਹਿੰਦਰਾ ਕਾਲਜ ਦੀ ਟੀਮ ਉੜੀਸਾ ਗਈ ਸੀ ਅਸੀਂ ਪਰਫਾਰਮ ਕਰਨ। ਓਕੇ। ਉੱਥੇ ਗਵਰਨਰ ਹਾਊਸ ਚ ਇਹ ਮੇਰੀ ਫੋਟੋ ਸੀਗੀ। ਇੱਕ ਸਿੰਗਰ ਨੇ ਸਾਡੇ ਬਹੁਤ ਪਿਆਰੇ ਬਲਧੀਰ ਮਾਲਾ ਜੀ, ਉਹਨਾਂ ਨੇ ਸਾਡੀ ਦੋ ਜਣਿਆਂ ਦੀ ਫੋਟੋ ਸੀਗੀ ਇਹ। ਅੱਛਾ। ਤੇ ਉਸ ਫੋਟੋ ਤੋਂ ਮੇਰੇ ਖੰਨੇ ਤੋਂ ਇੱਕ ਮੇਰੇ ਦੋਸਤ ਨੇ ਪੇਂਟਰ ਰਵੀ ਪੇਂਟਰ, ਉਹਨਾਂ ਨੇ ਫਿਰ ਬਣਾ ਕੇ ਮੈਨੂੰ ਗਿਫਟ ਕੀਤੀ ਸੀਗੀ। ਕੀ ਬਾਤ ਹੈ। ਉਹ ਪੇਂਟਿੰਗ ਤਾਂ ਖੰਨੇ ਪਈ ਹੈ, ਬਟ ਮੈਂ ਉਹ ਤੋਂ ਉਹਦੀ ਫੋਟੋ ਕਲਿੱਕ ਕਰਕੇ ਫਿਰ ਮੈਂ ਇੱਥੇ ਲਾਈ ਹੈ। ਕੀ ਬਾਤ ਹੈ, ਕੀ ਬਾਤ ਹੈ। ਤੇ ਇਹ ਹੈਗੀ ਹੈ 2006 ਜਾਂ 2007 ਦੀ। ਅੱਛਾ। ਇਹ ਮੇਰੀ ਐਲਬਮ ਆਈ ਸੀ ਉਸ ਟਾਈਮ ਵਾਈਬ੍ਰੇਸ਼ਨ 1, ਵਾਈਬ੍ਰੇਸ਼ਨਸ 1, ਵਾਈਬ੍ਰੇਸ਼ਨਸ 1। ਅੱਛਾ। ਕੁਝ ਅਲੱਗ ਅਲੱਗ ਡਿਫਰੈਂਟ ਆਰਟਿਸਟ ਸੀਗੇ। ਓਕੇ। ਗੀਤ ਮਲਕੀ ਤੋਣੀ। ਓਕੇ। ਤੇਰੀ ਅੱਖ ਦਾ ਨਿਸ਼ਾਨਾ ਬੜਾ ਘੈਂਟ ਹੋ ਗਿਆ, ਜਸਦੀਪ ਗਰੇਵਾਲ। ਹਾਂਜੀ ਹਾਂਜੀ ਹਾਂਜੀ। ਦਲਬੀਰ ਉਜਾਗਰ, ਸਾਰੇ ਨਵੇਂ ਮੁੰਡੇ ਜਿੰਨੇ ਵੀ। ਕੀ ਬਾਤ ਹੈ। ਸੋ ਨਵੇਂ ਨਾਲ ਵੀ ਸ਼ੁਰੂ ਤੋਂ ਹੀ ਪ੍ਰੇਮ ਰਿਹਾ, ਨਵੇਂ ਟੈਲੈਂਟ ਨੂੰ। ਕੀ ਬਾਤ ਹੈ। ਅੱਗੇ ਲਿਆਉਣ 'ਚ। ਸੋ ਉਹਦੇ 'ਚ ਕਾਫੀ ਨਵੇਂ ਉਹ 'ਚ ਟੈਲੈਂਟ ਇੱਕ ਹੋਰ ਸੀ, ਬੰਟੀ ਬੈਂਸ, ਉਹ ਵੀ ਉਸੇ ਰੋਮ ਸੀਗਾ, ਉਹਦਾ ਰੈਪਰ ਸੀਗਾ, ਸੀਡੀ ਦਾ ਫਰੰਟ ਇਹ ਸੀਗਾ। ਕੀ ਬਾਤ ਹੈ। ਤੁਹਾਡੀ ਦੋਸਤੀ ਤਦ ਤੋਂ ਸ਼ੁਰੂ ਹੋਈ? ਮਤਲਬ ਉਸ ਤੋਂ ਵੀ ਇੱਕ ਐਲਬਮ ਪਹਿਲਾਂ ਤੋਂ, ਯਾਨੀ ਉਹ ਇਹ 'ਚ ਇਹਦੇ
ਚਾਰ ਗਾਣੇ ਸੀਗੇ ਇਸ ਐਲਬਮ ਚ ਬੰਡੀ ਬੈਂਸ ਦੇ ਕੀ ਬਾਤ ਹੈ ਠੀਕ ਤੁਹਾਡਾ ਰਾਬਤਾ ਕਿੱਦਾਂ ਹੋਇਆ ਦੋਨਾਂ ਨਾਲ ਉਹ ਸਟੂਡੀਓ ਚ ਆਇਆ ਸੀ ਮੇਰੇ ਕੋਲ ਇੱਕ ਵਾਰੀ ਵੀਰ ਆਪਣਾ ਫੇਰ ਜ਼ਿਕਰ ਹੁੰਦਾ ਕਟਾਣੀ ਸਾਡਾ ਕੀ ਬਾਤ ਅੱਛਾ ਉਹ ਲੈ ਕੇ ਆਇਆ ਸੀ ਕਹਿੰਦਾ ਮੁੰਡਾ ਵਧੀਆ ਲਿਖਦਾ ਭਾਜੀ ਇਹਨੂੰ ਕੋਈ ਚਾਂਸ ਫਿਰ ਉਹ ਕੁਦਰਤੀ ਸੁਭਾਅ ਬਣਿਆ ਤੇ ਉਹਦਾ ਗਾਣਾ ਪਹਿਲਾਂ ਕੀਤਾ ਤੇਰੀ ਮੇਰੀ ਮੇਰੀ ਤੇਰੀ ਗੱਲ ਨਾ ਬਣੇ ਲੋਕੀ ਕਰਦੇ ਨੇ ਜੋੜੀਆਂ ਬਣਾ ਕੇ ਉਹ ਪਹਿਲਾ ਗਾਣਾ ਸੀ ਰਾਬੀ ਬਾਲ ਦਾ ਮਿਊਜ਼ਿਕ ਮੇਰਾ ਸੀ ਦੀਪ ਪਾਂਡੀ ਦਾ ਫਿਰ ਉਹ ਵਾਈਬ੍ਰੇਸ਼ਨ ਵੰਚ ਤੇਰੀ ਅੱਖ ਦਾ ਨਿਸ਼ਾਨਾ ਬੜਾ ਘੈਂਟ ਵਧੀ ਹੈ ਉਹ ਵੀ ਗਾਣਾ ਵਧੀਆ ਸੀਗਾ ਤੇ ਬੁਲਟ ਵਾਲਾ ਗਾਣਾ ਸੀ ਇੱਕ ਮਾਰ ਜਾ ਬੁਲਟ ਤੇ ਗੇੜਾ ਉਹ ਵੀ ਉਹਦਾ ਸੀਗਾ ਚਾਰ ਗਾਣੇ ਸੀਗੇ ਉੱਥੋਂ ਬਾਅਦ ਫਿਰ ਉਹ ਤੋਂ ਫਿਰ ਚੱਲ ਸੁਚੱਲ ਫਿਰ ਅੱਗੇ ਪ੍ਰੀਤ ਬਰਾੜ ਫਿਰ ਸਪੀਡ ਰੈਕਾਰਡਸ ਫਿਰ ਉਹ ਤੋਂ ਬਾਅਦ ਮੰਡੀ ਬੈਂਸ ਪ੍ਰੋਡਕਸ਼ਨ ਫਿਰ ਬੈਂਸ ਬੈਂਸ ਫਿਰ ਬ੍ਰਾਂਡ ਵੀ ਬਿਲਕੁਲ ਬਿਲਕੁਲ ਤੇ ਫਿਰ ਉਹ ਸਭ ਗ੍ਰਾਫ ਹੋਣਾ ਕਿਆ ਬਾਤ ਹੈ ਅਪ ਹੁੰਦਾ ਹੁੰਦਾ ਸੋ ਚਲੋ ਫਿਰ ਆਪਾਂ ਅੱਛਾ ਭਾਜੀ ਜਦੋਂ ਆਪਾਂ ਲੌਂਗ ਰੂਟ ਤੇ ਡਰਾਈਵ ਕਰਦੇ ਹੋ ਤੁਸੀਂ ਕੋਈ ਵੀ ਬੰਦਾ ਕਰਦਾ ਚਲੋ ਮੈਂ ਆਪਣੀ ਐਗਜ਼ਾਮਪਲ ਦਿੰਦਾ ਪਹਿਲਾਂ ਦਾ ਮੈਂ ਤਾਂ ਨੁਸਰਤ ਸਾਹਿਬ ਸੁਣਦਾ ਹੁੰਦਾ ਮੈਂ ਬਹੁਤ ਡੂੰਘਾਈ ਚਲ ਜਾਂਦਾ ਫਿਰ ਜਦ ਸੁਣਦਾ ਹੁੰਦਾ ਤਾਂ ਤੁਹਾਡਾ ਇੱਦਾਂ ਦਾ ਕੋਈ ਟੇਸਟ ਹੈਗਾ ਮਿਊਜ਼ਿਕ ਦਾ ਤੁਸੀਂ ਲੌਂਗ ਡਰਾਈਵ ਵੇਲੇ ਕਿਹੜਾ ਕਿਹੜਾ ਮਿਊਜ਼ਿਕ ਸੁਣਦੇ ਹੋ ਹਰ ਤਰ੍ਹਾਂ ਦਾ ਮਿਊਜ਼ਿਕ ਉਹ 'ਚ ਨੁਸਰਤ ਸਾਹਿਬ ਵੀ ਆ ਗਏ ਜ਼ਿਆਦਾਤਰ ਮੈਂ ਹਿੰਦੀ ਬਾਲੀਵੁੱਡ ਜਿਹੜਾ ਮਿਊਜ਼ਿਕ ਹੈ ਪੁਰਾਣੇ ਵਾਲਾ ਜੀ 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 ਕਿਸ਼ੋਰ ਕੁਮਾਰ ਸਾਹਿਬ ਲਤਾ ਜੀ ਆਸ਼ਾ ਜੀ ਰਫੀ ਸਾਹਿਬ ਸੋ ਉਹ ਕਿਆ ਬਾਤ ਹੀ ਆ ਉਹ ਤੋਂ ਮੈਂ ਕਦੇ ਬੋਰ ਨਹੀਂ ਹੁੰਦਾ ਹੈਗਾ ਤੇ ਉਸ ਤੋਂ ਬਾਅਦ ਫਿਰ ਪੰਜਾਬੀ ਦਾ ਆਪਣਾ ਇੰਨਾ ਖਜ਼ਾਨਾ ਜੀ ਜੀ ਉਹ 'ਚ ਵੀ ਸਾਰੇ ਦੋਸਤ ਮਿੱਤਰ ਜਿੰਨੇ ਵਧੀਆ ਗਾਉਂਦੇ ਨੇ ਵਧੀਆ ਗਾਣੇ ਉਹ ਸਾਰੇ ਸੁਣੀਦੇ ਨੇ ਜੀ ਸੋ ਸਫ਼ਰ ਇੱਦਾਂ ਹੀ ਨਿਕਲਦਾ ਜਾਂ ਜ਼ਿਆਦਾਤਰ ਜਿੰਨੇ ਵੀ ਮੇਰੇ ਕੋਈ ਕ੍ਰੀਏਟਿਵ ਆਈਡੀਆਜ਼ ਨੇ ਜਿੰਨੇ ਵੀ ਗਾਣੇ ਮੇਰੇ ਜਾਂ ਬਣੇ ਨੇ ਉਹ ਮੈਨੂੰ ਡਿਊਰਿੰਗ ਟਰੈਵਲਿੰਗ ਹੀ ਆਈਡੀਆ ਦਿਮਾਗ 'ਚ ਆਉਂਦੇ ਨੇ ਜੀ ਅੱਛਾ ਭਾਅ ਜੀ ਬੈਸਟ ਸੌਂਗ ਐਜ਼ ਅ ਮਿਊਜ਼ਿਕ ਡਾਇਰੈਕਟਰ ਕਿਹੜਾ ਲੱਗਦਾ ਤੁਹਾਨੂੰ ਆਪਣੇ ਆਪ ਨੂੰ ਸਾਰੇ ਗਾਣੇ ਵਧੀਆ ਲੱਗਦੇ ਨੇ ਬਟ ਮੈਨੂੰ ਜੇ ਫਿਰ ਉਹ 'ਚੋਂ ਗੱਲ ਆ ਜਾਂਦੀ ਹੈ ਇੱਕ ਗਾਣਾ ਸੀ ਤੈਨੂੰ ਚੰਨ ਕਹਾਂ ਅੜੀਏ ਜਾਂ ਆਫਤਾਬ ਕੋਈ ਤੂੰ ਫੁੱਲਾਂ ਤੋਂ ਕੋਮਲ ਸ਼ਾਇਰ ਦਾ ਖਾਬ ਕੋਈ ਤੈਨੂੰ ਦਾਵਤ ਦਈਏ ਨੀ ਜ਼ਿੰਦਗੀ ਵਿੱਚ ਆਵਣ ਦੀ ਜ਼ਿੱਦ ਕਰੀ ਜਾਣ ਅੱਖੀਆਂ ਤੈਨੂੰ ਵੇਖੀ ਜਾਵਣ ਦੀ ਜ਼ਿੱਦ ਕਰੀ ਜਾਣ ਅੱਖੀਆਂ ਤੈਨੂੰ ਦੇਖੀ ਜਾਵਣ ਦੀ ਇਹ ਗਾਣਾ ਸੀਗਾ ਵਧੀਆ ਲੱਗਦਾ ਹੈ ਸੋ ਉਸ ਤੋਂ ਬਾਅਦ ਬਾਂਟੀ ਦਾ ਲਿਖਿਆ ਰਾਵੀ ਬਾਲ ਦਾ ਗਾਇਆ ਤੇਰੀ ਮੇਰੀ ਮੇਰੀ ਤੇਰੀ ਗੱਲ ਨਾ ਬਣੇ ਲੋਕੀ ਫਿਰਦੇ ਨੇ ਜੋੜੀਆਂ ਬਣਾ ਕੇ ਤੂੰ ਵੀ ਸੰਗੇ ਮੈਂ ਵੀ ਸੰਗਾ ਡਰ ਲੱਗਦਾ ਲੰਘ ਜਾਵੇ ਨਾ ਜਵਾਨੀ ਕਿਤੇ ਆ ਕੇ ਇਹ ਗਾਣਾ ਵਧੀਆ ਸੀਗਾ ਜੀ ਫਿਰ ਉਸ ਤੋਂ ਬਾਅਦ ਸਾਰਥੀ ਕੇ ਦਾ ਪਿੰਡ ਦੀਆਂ ਮੁੰਡਿਆਂ ਨੇ ਗੱਲ ਚੱਕ ਲਈ ਉਹ ਮੁੰਡਾ ਚੰਡੀਗੜ੍ਹ ਜਾਵੇ ਨਾਭੇ ਦੀਆਂ ਮੁੰਡਿਆਂ ਨੇ ਗੱਲ ਚੱਕ ਲਈ ਉਹ ਮੁੰਡਾ ਡੈਵੀ ਕੋਲੇ ਜਾਵੇ ਲਾਸਟ ਲਾਈਨ ਉਹਦੀ ਸੀਗੀ ਸੋ ਇਹ ਉਸ ਤੋਂ ਬਾਅਦ ਸਿਕੰਦਰ ਫਿਲਮ ਦੇ ਗਾਣੇ ਉਹ ਵੀ ਵਧੀਆ ਸੀਗੇ ਉਹ 'ਚ ਰੁਪਿੰਦਰ ਦਾ ਗਾਣਾ ਬਹੁਤ ਸੋਹਣਾ ਸੀਗਾ ਤੂੰ ਸਾਹਾਂ ਦੇ ਵਿੱਚ ਵੱਸ ਗਿਆ ਕਿਤੇ ਸੱਜਣਾ ਕਿਤੇ ਦੂਰ ਨਾ ਹੋ ਜਾਵੀ ਇਸ ਤਰ੍ਹਾਂ ਦਾ ਕੁਛ ਸੀਗਾ ਅਤੇ ਸਿਰ 'ਤੇ ਪੈਗ ਰੱਖ ਨੱਚਣਾ ਯਾਰੋ ਸ਼ੌਂਕ ਪੰਜਾਬੀ ਦਾ ਸਾਰਥੀ ਦਾ ਹਾਂਜੀ ਹਾਂਜੀ ਗਾਣੇ ਤਾਂ ਬਹੁਤ ਨੇ ਜਸਦੀਪ ਗਰੇਵਾਲ ਦਾ ਸਾਰੇ ਮੁੰਡੇ ਕਹਿਣੇ ਉਹਦੇ ਨਾਲ ਨੱਚਣਾ ਜਿਹਨੇ ਘੱਗਰੀ ਤੇ ਮੋਰਨੀ ਪਵਾਈ ਹੋਈ ਆ ਕਿਆ ਬਾਤ ਤਿੱਖੇ ਤਿੱਖੇ ਨੱਕ ਵਾਲੀ ਪਤਲੇ ਜੇ ਲੱਕ ਵਾਲੀ ਉਹ ਜਿਹਨੇ ਮੋਟੀ ਮੋਟੀ ਅੱਖ ਨਸ਼ਿਆਈ ਹੋਈ ਆ ਮੋਟੀ ਮੋਟੀ ਅੱਖ ਨਸ਼ਿਆਈ ਹੋਈ ਆ
ਸਾਰੇ ਮੁੰਡੇ ਕਹਿਣੇ ਉਹਦੇ ਨਾਲ ਨੱਚਣਾ ਵੀ ਜਿਹਨੇ ਘੱਗਰੀ ਤੇ ਮੋਰਨੀ ਪਵਾਈ ਹੋਈ ਆ ਪਹਿਲੇ ਇੱਕਦਮ ਹਾਈਪ ਤੇ ਸੀਗਾ ਫਿਰ ਜਿਹਨੇ ਉਹ ਤੋਂ ਬਿਲਕੁਲ ਲੋ ਤੋਂ ਚੱਕ ਹੁੰਦਾ ਸੀ ਉਹ ਬੜਾ ਕਮਾਲ ਦੀ ਸੀ ਕੰਪੋਜੀਸ਼ਨ ਦੀ ਲਿਖਿਆ ਵੀ ਮੇਰਾ ਸੀਗਾ ਤੇ ਮਿਊਜ਼ਿਕ ਵੀ ਮੇਰਾ ਸੀਗਾ ਜਸਦੀਪ ਗਰੇਵਾਲ ਦੀ ਇਹ ਮੇਰੀ ਪਹਿਲੀ ਸੈਕੰਡ ਐਲਬਮ ਸੀਗੀ ਕੀ ਬਾਤ ਆ ਗਿਆ ਪਹਿਲੀ ਸੀਗੀ ਸ਼ਾਜ਼ੀਆ ਮਨਜ਼ੂਰ ਦੀ ਪਾਕਿਸਤਾਨੀ ਆਰਟਿਸਟ ਆਪਣੇ ਕੀ ਬਾਤ ਹਾਂਜੀ ਹਾਂਜੀ ਉਹਨਾਂ ਦਾ ਕਵਰ ਇੱਕ ਐਲਬਮ ਕੀਤੀ ਸੀਗੀ ਸੁਰਿੰਦਰ ਕੌਰ ਜੀ ਦੇ ਗਾਣੇ ਕਾਲੇ ਰੰਗ ਦਾ ਪਰਾਂਦਾ ਜੀ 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 ਉਹ ਸਾਰੇ ਸੁਰਿੰਦਰ ਕੌਰ ਜੀ ਦੇ ਗਾਣੇ ਸੀਗੇ ਕਾਲਾ ਡੋਰੀਆ ਨਹੀਂ ਮੈਨੂੰ ਦਿਓਰ ਦੇ ਵਿਆਹ ਦੇ ਵਿੱਚ ਨੱਚ ਲੈਣ ਦੇ ਬਹੁਤ ਹੀ ਪਿਆਰੀ ਐਲਬਮ ਸੀਗੀ ਉਹ ਪਹਿਲੀ ਸੀਗੀ ਦੂਜੀ ਸੀਗੀ ਜਸਦੀਪ ਵਾਲੀ ਘੱਗਰੀ ਦੇ ਮੋਰਨੀ ਸੋ ਉਸ ਤੋਂ ਬਾਅਦ ਵੀ ਫਿਰ ਜੋਰਡਨ ਸੰਧੂ ਦਾ ਗਾਣਾ ਆਪਣਾ ਹੈਂਡਸਮ ਜੱਟਾ ਕਿਵੇਂ ਭੁੱਲੇਗਾ ਰਕਾਨ ਨੂੰ ਉਸ ਤੋਂ ਬਾਅਦ ਦੂਜਾ ਗਾਣਾ ਮੇਰੇ ਯਾਰ ਮੈਨੂੰ ਹੀਰੋ ਹੀਰੋ ਆਖਦੇ ਤੇਰੇ ਨਾਲ ਪਸੰਦ ਗੱਭਰੂ ਬਿਲਕੁਲ ਬਿਲਕੁਲ ਤੇ ਚੂਹ ਚੱਲਦੀ ਹੈ ਨਾਲੇ ਚਾਹ ਬਾਈ ਜੀ ਅੱਜ ਸਾਡੇ ਕਾਕੇ ਦਾ ਵਿਆਹ ਬਾਈ ਜੀ ਇਹ ਸਾਰੇ ਬੰਟੀ ਦੇ ਨੇ ਕੀ ਬਾਤ ਹੈ ਵੈਰੀ ਕਮਰਸ਼ੀਅਲ ਬਿਲਕੁਲ ਬਿਲਕੁਲ ਫਿਰ ਗੁਰੂ ਦਾ ਬਲੈਕ ਗਾਣਾ ਜਿਹੜਾ ਸੀਗਾ ਸੋ ਉਸ ਤੋਂ ਬਾਅਦ ਗਿੱਦੜ ਸਿੰਘ ਜੀ ਉਹਦੇ ਦੋਨੋਂ ਗਾਣੇ ਵਧੀਆ ਸੀ ਨਹੀਂ ਹੁੰਦਾ ਫੀਲ ਗੁੱਡ ਫੀਲ ਗੁੱਡ ਵਧੀਆ ਸੀ ਉਹ 'ਚ ਸਟਾਰ ਪੁੱਤ ਸੀਗਾ ਜੋਰਡਨ ਸੰਧੂ ਦਾ ਪਹਿਲੇ ਵਾਲਾ ਹਿੰਮਤ ਸੰਧੂ ਦਾ ਸੀਗਾ ਖਤਰੇ ਦਾ ਘੁੱਗੂ 'ਚ ਟਾਈਟਲ ਸੌਂਗ ਵਧੀਆ ਸੀ ਜੋਰਡਨ ਦਾ ਇੱਕ ਗੁਰਲੀਤ ਨੇ ਬਹੁਤ ਵਧੀਆ ਗਾਣਾ ਸੀ ਸਰਦੂਲ ਭਾਜੀ ਦਾ ਫਿਰ ਰਣਜੀਤ ਭਾਵੇ ਦਾ ਮੈਂ ਤੈਨੂੰ ਲਾਈਕ ਕਰਾਂ ਅੱਜ ਘਰਦਿਆਂ ਨੂੰ ਕਹਿਤਾ ਅੱਛਾ ਭਾਜੀ ਅਪਕਮਿੰਗ ਪ੍ਰੋਜੈਕਟਸ ਕਿਹੜੇ ਕਿਹੜੇ ਆ ਤੁਹਾਡੇ ਹੁਣ ਇੱਕਦਮ ਦੱਸਣਾ ਬੜਾ ਅਜੀਬ ਜਿਹਾ ਲੱਗਦਾ ਕੰਮ ਕਾਫੀ ਕਰ ਰਹੇ ਨਾ ਇਹਦੇ ਨਾਲ ਡਿਸਕਲੋਸ ਨਹੀਂ ਕਰਨਾ ਹਾਂ ਮੈਂ ਥੋੜ੍ਹਾ ਜਿਹਾ ਮੈਂ ਕਹਿੰਦਾ ਵੀ ਟਾਈਮ ਦੇ ਨਾਲ ਆਪਣੇ ਆਪ ਹੀ ਕਈ ਵਾਰ ਲੇਟ ਫੇਟ ਹੋ ਜਾਂਦੀ ਕੋਈ ਨਾ ਕੋਈ ਚੀਜ਼ ਫਿਰ ਉਹ ਕਹਿਣਾ ਚੰਗਾ ਜੀ ਨਹੀਂ ਲੱਗਦਾ ਆਪਣੇ ਕੋਲੋਂ ਫਿਲਮਾਂ ਦਾ ਮਿਊਜ਼ਿਕ ਹੈਗਾ ਕੁਛ ਫਿਲਮਾਂ 'ਚ ਕਿਰਦਾਰ ਨੇ ਐਜ਼ ਆ ਵਿਲਨ ਸੋ ਨਾਲ ਨਾਲ ਚੱਲੀ ਯਾਰ ਅੱਛਾ ਦੇਵੀ ਭਾਜੀ ਰੂਲ ਬੁੱਕ ਆਫ ਯੋਰ ਲਾਈਫ ਸਭ ਤੋਂ ਵੱਧ ਮੈਨੂੰ ਪੰਕਚੁਅਲਿਟੀ ਇਹ ਮੇਰੀ ਸਭ ਤੋਂ ਵੱਡੀ ਕਮਜ਼ੋਰੀ ਕਹਿ ਲਓ ਜਾਂ ਕੁਛ ਵੀ ਕਹਿ ਲਓ ਵੀ ਮੈਂ ਟਾਈਮ ਦਾ ਪੰਕਚੁਅਲ ਜਿਹਾ ਬੰਦਾ ਬਿਲਕੁਲ ਜਿੱਥੇ ਤੁਸੀਂ ਮੈਨੂੰ ਬੁਲਾਓਗੇ ਤਾਂ ਮੈਂ 5 ਮਿੰਟ ਪਹਿਲਾਂ ਤੁਹਾਡੇ ਕੋਲ ਪਹੁੰਚ ਜਾਣਾ ਜੀ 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 ਅਤੇ ਜੇ ਮੇਰੇ ਕੋਲ ਕੋਈ ਟਾਈਮ 'ਤੇ ਨਾ ਆਵੇ ਤਾਂ ਫਿਰ ਥੋੜ੍ਹਾ ਜਿਹਾ ਕੁ ਅਜੀਬ ਲੱਗਦਾ ਹਾਂਜੀ ਹਾਂਜੀ ਇਹ ਨਹੀਂ ਕਹਿ ਸਕਦਾ ਗੁੱਸਾ ਆਉਂਦਾ ਪਰ ਲੇਕਿਨ ਮੁਸ਼ਕਿਲ ਲੱਗਦਾ ਥੋੜ੍ਹਾ ਗੁੱਸਾ ਜਿਹਾ ਆਉਂਦਾ ਕਿਤਨੋ ਕਿਤੇ ਕਿਉਂਕਿ ਮੈਂ ਆਪਣੇ ਟਾਈਮ 'ਤੇ ਪਹੁੰਚ ਜਾਂਦਾ ਫਿਲਮ ਦੇ ਸੈੱਟ 'ਤੇ ਹੋਵੇ ਸੋ ਮੇਰੀ ਟੀਮ ਦੇ ਪ੍ਰੋਡਕਸ਼ਨ ਵਾਲੇ ਜਾਂ ਬਾਕੀਆਂ ਨੂੰ ਟਾਈਮ ਕਹਿ ਦਿੰਦੇ ਨੇ ਕਿ ਜੇ 10 ਵਜੇ ਦਾ ਟਾਈਮ ਹੈ ਬਾਕੀਆਂ ਨੂੰ ਕਹਿਣਾ ਕਿ 8 ਵਜੇ ਦਾ ਟਾਈਮ ਹੈ ਕਾਲ ਟਾਈਮ ਅਤੇ ਮੈਨੂੰ ਉਹਨਾਂ ਨੇ ਕਹਿਣਾ ਭਾਜੀ 10 ਵਜੇ ਹੈ ਸਾਨੂੰ ਪਤਾ ਵੀ ਤੁਸੀਂ 9:55 'ਤੇ ਪਹੁੰਚ ਜਾਓਗੇ ਸੋ ਮੈਨੂੰ ਸਹੀ ਟਾਈਮ ਦੱਸਦੇ ਨੇ ਅੱਛਾ ਭਾਅ ਜੀ ਆਪਾਂ ਹੁਣ ਰੈਪਿਡ ਫਾਇਰ ਰਾਊਂਡ ਖੇਲਾਂਗੇ ਜੀ ਬਸ ਇਹਦੇ 'ਚ ਫਟਾਫਟ ਜਵਾਬ ਦੇਣੇ ਆ ਇਹ ਸਕਰੀਨ ਆ ਇੱਕ ਉੱਥੇ ਅਤੇ 2-3 ਕਲਿੱਪਸ ਆਊਗੀਆਂ ਹੁਣ ਫੋਟੋਜ਼ ਆਉਣਗੀਆਂ ਤੁਸੀਂ ਉਹਨਾਂ 'ਚੋਂ ਸਿਲੈਕਟ ਕਰਨਾ ਇੱਕ ਠੀਕ ਹੈ ਜੀ ਮਜ਼ਾ ਆਊਗਾ ਖੇਲ ਕੇ ਜੀ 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 ਬਿਲਕੁਲ ਅੱਛਾ ਸਭ ਤੋਂ ਪਹਿਲਾਂ ਸਕਰੀਨ 'ਤੇ ਦੇਖੋ 3 ਆਰਟਿਸਟਾਂ ਦੀ ਵਿਸ਼ਲ ਫੇਸ ਆ ਰਿਹਾ ਇਹਨਾਂ ਤਿੰਨਾਂ 'ਚ ਫੇਵਰੇਟ ਐਕਟਰ ਕਿਹੜਾ ਤੁਹਾਡਾ ਸੁਸ਼ਾਂਤ ਸਿੰਘ ਰਾਜਪੂਤ ਸ਼ਾਹਰੁਖ ਖਾਨ ਕੰਮ ਤਾਂ ਤਿੰਨਾਂ ਦਾ ਵਧੀਆ ਪਰ ਮੇਰੀ ਵੋਟ SSR ਸੁਸ਼ਾਂਤ ਸਿੰਘ ਰਾਜਪੂਤ ਵੈਰੀ ਟੈਲੈਂਟਡ ਆਰਟਿਸਟ ਅਤੇ ਬੜੇ ਦੁੱਖ ਦੀ ਗੱਲ ਹੈ ਕਿ ਬਹੁਤ ਜਲਦੀ ਸਾਨੂੰ ਉਹ ਛੱਡ ਗਿਆ ਇਹੋ ਜਿਹੇ ਆਰਟਿਸਟ ਤੋਂ ਬਹੁਤ ਜ਼ਿਆਦਾ ਉਮੀਦ ਹੁੰਦੀ ਹੈ ਤੁਹਾਨੂੰ ਕਿ ਕਿਉਂਕਿ ਜਦ ਤੱਕ ਇਹਨੇ ਹੌਲੀ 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 ਮੱਝ ਕੇ ਇੱਕ ਲੈਵਲ 'ਤੇ ਪਹੁੰਚਣਾ ਸੀ ਉਮਰ 'ਤੇ ਪੜਾਅ 'ਤੇ ਪਹੁੰਚਣਾ ਸੀ ਇਹੋ ਜਿਹਾ ਆਰਟਿਸਟ ਨਹੀਂ ਮਿਲਦੇ ਜਲਦੀ ਜਲਦੀ ਵਰਸਟਾਈਲ ਟੈਲੈਂਟਡ ਆਰਟਿਸਟ ਔਰ ਇੱਕ ਵਧੀਆ ਐਨਰਜੀ ਵਾਲਾ ਜਿਹਨੂੰ ਮੈਂ ਦੇਖਿਆ ਕਿ ਹਰ ਇੱਕ ਵਾਰ ਕੁਛ ਨਾ ਕੁਛ ਨਵਾਂ ਕਰਨ ਦੀ ਕੋਸ਼ਿਸ਼ ਕੀਤੀ ਆ ਸੋ ਕੀ ਕਹਿ ਸਕਦੇ ਹਾਂ ਬਟ ਲੇਕਿਨ ਦੁੱਖ ਆ ਉਸ ਚੀਜ਼ ਦਾ ਹੁਣ ਭਾਈ 3 ਫੋਟੋਜ਼ ਆ ਰਹੀਆਂ ਪਿੱਛੇ 3 ਲੈਜੈਂਡ ਸਾਡੇ ਮਿਊਜ਼ਿਕ ਡਾਇਰੈਕਟਰ ਤੁਹਾਡੇ ਇਹਨਾਂ 'ਚੋਂ ਕਿਹੜਾ ਫੇਵਰੇਟ ਆ ਏ ਆਰ ਰਹਿਮਾਨ ਸਾਹਿਬ ਪ੍ਰੀਤਮ ਐਂਡ ਰੈਵੀ ਭਾਜੀ ਇੱਕਦਮ ਕਲੀਅਰ ਹੈ ਜੀ ਤੁਹਾਨੂੰ ਕੀ ਲੱਗਦਾ ਹੁਣ ਕਹੂੰਗਾ ਵੀ ਡੈਵੀ ਸਿੰਘ ਹੈ ਨਾ ਨਹੀਂ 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 ਏ ਆਰ ਰਹਿਮਾਨ ਸਾਹਿਬ ਸਾਡੇ ਤਾਂ ਭਾਜੀ ਤੁਸੀਂ ਨਹੀਂ ਉਹ ਅਲੱਗ ਗੱਲ ਹੈ ਥੋੜ੍ਹਾ ਭਰਾ ਇਸ ਕਰਕੇ ਤੁਹਾਨੂੰ ਲੱਗਦਾ ਅਤੇ ਉਹ ਜਿਹਾ ਕੰਮ ਮੈਂ ਨਹੀਂ ਕੀਤਾ ਹਜੇ ਕਰਾਂਗੇ ਜੇ ਆਪਾਂ ਇਹੋ ਜਿਹਾ ਕੰਮ ਕੋਸ਼ਿਸ਼ ਕਰਾਂਗੇ ਬਟ ਏ ਆਰ ਰਹਿਮਾਨ ਕਿਆ ਬਾਤ ਆ ਉਹਨਾਂ ਬਾਰੇ ਬੈਸਟ ਟੈਕਨੀਸ਼ੀਅਨ ਕਿਆ ਇਹ ਗੱਲ ਪਿੱਛੇ ਦੇਖੋ ਪਹਿਲਾਂ ਮਾੜਾ ਜਿਹਾ 3 ਹੀਰੋਇਨਸ ਆਹਾ ਸੋਨਮ ਬਾਜਵਾ ਆਲਿਆ ਭੱਟ ਜਾਂ ਕੈਟਰੀਨਾ ਕੈਫ
मैं अपनी कुड़ी नूं पसंद करूंगा जी, सोनम बाजवा साड़ी अपनी कुड़ी है साड़ी इंडस्ट्री की, सो वेरी टैलेंटेड एंड उहदी लुक्स भी अट्रैक्ट कर दियां ने स्क्रीन ते, उह च हैगी है फिटनेस भी, उह च कशिश भी हैगी एक ते एक्टिंग तां माशाल्लाह हैगी वा। फेवरेट मूवी शोले, डिड ही अलजे, जब मैंने प्यार किया। हाँ जी फिल्म मैं 27 बार स्क्रीन से देख चुके हैं, तुम सोच सकते हो कि हो सकती है? मैं लगता डी डी एल जे नहीं, वो मैं थिएटर देखी नहीं हैगी। अच्छा सो रहेगी इको शोले, शोले मैं देख चुके हैं 26-27 बार स्क्रीन पर देख चुके हैं सिनेमे च, तो मेरे फेवरेट दोनों च धर्मेंद्र भाई तो बच्चन साहब तो नाले अपना भाई गब्बर। सो वो कल्ट मूवी है, नहीं यार वही फिल्म बार बार बन दी। अच्छा भाजी नैक्सट स्क्रीन आ गई है इन्होंने फेवरेट विलन है अमरीश पुरी साहब द लैजेंड, अमजद खान साहब या प्राण साहब? इत एक चूज करना मेरे ख्याल सब तो औखा काम है, क्योंकि तिने ही मेरे यार तिना का मैं कट्टड़ फैन हाँ। प्राण साहब वो इंसान ने जितों शुरुआत होंगी है एक एज ए विलन जोड़ा है उतों इस्टैबलिश हो गया, और प्राण साहब तो व्डा विलन मैं लगता कोई होया ही नहीं है, सो उन्हों का भी फैन हाँ। तो जो गब्बर सिंह ने जो शोले च करता वह भी एक मील पत्थर ही है, तो अमरीश पुरी साहब की तो मैं तो वैसे कट्टड़ फैन मैं उन्होंने ही हाँ, क्योंकि उन्होंने दमदार आवाज़, उन्होंने अखा, उन्होंने स्क्रीन पर जोड़ा जादू सगा, उन्होंने खड़े ही होंगे खड़े ही मेरे ख्याल करोड़ों के होंगे सके, जेड़े हीरो के ओपोजिट वो खड़ गए ने तो हीरो तो अपने आप ही लगता है कि वाकई स्ट्रोंग है, जोड़ा यहोजे बंद सामना कर रहा वो अखा च अखा पा के गल कर रहा है, तो यही बहुत वड्डी गल है। जिहड़ी फिल्म च अमरीश पुरी साहब विलन आए हैं तो वह हीरो सुपरस्टार सुपर हीरो बने ही बने, सो मेरे लिए तीनों लेजेंड सल्यूट उन्होंने। फेवरेट सिंगर बॉलीवुड तो शुरू करते हैं अरिजीत सिंह, पंजाब तो जो बॉलीवुड चले गए दलजीत दोसांझ, जान जोड़ी ट्रिकी ट्रिकी है क्वेश्चन। अरिजीत मैं एक बार मिलया मेरे ख्याल वो तो सिंगर बहुत वधिया है, सिंगर दलजीत माड़ा नहीं है, मैं वो कोई भी गाना है जो नहीं घसाया वह, मैं कोई भी क्या वो टाइमिंग क्या बात है यार, एज एन एक्टर भी वो मैं गल करा टाइमिंग बहुत वधिया, तो परसन भी बहुत वधिया, सिंगर वधिया, तो तीजा है जॉर्डन वो मेरा छोटा वीर है, तो सिर्फ छोटे वीर करके नहीं वो अदरवाइज बाह कमाल, वो एक वॉइस टैक्सचर है ना वो एक अलग ही खिच है वो आवाज जॉर्डन की, जिहड़ा मर्जी गाना वह सुन लो थोनू स्वाद आता है। सो मेरी वोट तिना ली है, तिने मेरे वीर ने, तो मैं कि मैं चो पिक कर ला एक यार तुम मैं लड़ा उन्होंने। ये तो भाजी रैपिड फायर राउंड सा मज़ा आया, मैं सब तो ज़्यादा मज़ा आया जो मैं पूछा थोड़ा विलन मज़ा आ गया, दुख दी रखते हाथ कर। आई थिंक कॉफी डन होगी साड़ी हूँ, इस तो बाद की शेड्यूल है थोड़ा? मैं तुम कैसे कि मैं एक बार स्टूडियो जाना जी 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 चलना नाल तो थे। हां डेफिनेटली डेफिनेटली भाई जी, मैं तुम वैसे ही सेटअप दे दिखा ना माहौल जी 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 बिल्कुल बिल्कुल, काम तो है लेट शुरू करना सीगा जी जी जी, पहले एक दी मीटिंग है मैं उठी भगता लेने जी जी बिल्कुल बिल्कुल, कल चलिए आप फिर। हां चलते हैं चलो। रविंदर पाजी वो भी मेरे बहुत पुराने मित्र ने, मोस्ट प्रोबली होए गए उन्होंने 20 साल ते उस तो बाद वधिया ना मेरी ट्यूनिंग अच्छी है, सो इतने घर वाग जी लगता। यस अच्छा जी एक चीज़ जी तुम्हें लगता कि मैं पंजाबी इंडस्ट्री के चेंज कर सकता वो कि चीज़ होगी? इन्नी बड़ी औकात है नहीं मेरी कि मैं कुछ चेंज कर पाव बस मैं कहूँगा कि सारे लोग कमिटड हो जा जे कि आदत सारे पै जाए जानी जो मैं पा सकना कि जो कमिट करता तो वह करना
चाहे वह आर्टिस्ट है, एक्टर है, चाहे सिंगर है, चाहे प्रोड्यूसर है, चाहे म्यूजिक डायरेक्टर है, चाहे डायरेक्टर है, भी जो असी कमिटमेंट कर लें भी वह पूरा कर लिया करिए। हर एक बंदा इन्नी छोटी आदत पा लवे तो मेरे ख्याल में कोई भी काम रुकता नहीं, कोई भी प्रोजेक्ट खराब नहीं होंदा। कमिटमेंट जो कहता वह कर लो, जिवें मैं गल की पंक्चुअलिटी की, पंक्चुअलिटी के कमिटमेंट जी। सो यह दो चीज़ों पर अपन पक्के हो जाइए, मेरे ख्याल इंडस्ट्री बंदा कोई भी इन्ना कामयाब नहीं होंदा। एक चीज़ जोड़ी मैं तो लगती कि डेविड सिंह एक बहुत अच्छे नेक दिल इंसान है, थोड़ा फर्स्ट अपीयरेंस ये आती अंदरों डेविड सिंह भाजी की है ये मेरे जिन्होंने मैं विचरदा मेरे ख्याल वो ज़्यादा वधिया तरीके दस सकते हैं। अपने आप तो हर एक बंदा वधिया लगता हूँ, बट मैं अपने आप ज़्यादा वधिया नहीं लगता है। मैं ऐ लगता भी नहीं यार, मैं उन्ना वधिया इंसान नहीं है शायद, है ना, जिन्ना होना चाहिए। बट जो मेरा वर्तारा है किसी नाल भी वह महसूस कर सकता। वैसे दूजा बंदा इन्ना बेवकूफ़ नहीं होंदा कोई कि जिहड़ा थोनू जज ना कर सके, क्योंकि हरेक तरह दी वाइब जिहड़ियां होंदियां ने, एक ऑरा होंदा बंदे दा किसी दा भी, चाहे वह नैगेटिव होवे पॉजिटिव होवे, दूजे बंदे तक वह पहुँच ही जांदा। पहुँचता कि नहीं पहुँचता? सो वह राय जी है थोड़ा थोड़े बारे दूजे थोड़े दोस्त मित्र जां थोड़े जो भी थोड़े मिलते हैं वो दस सकते हैं। बंदा अपने मुँह की दसूगा कि मैं चंगा कि माड़ा? मैं अपने आप लिए माड़ा ही कहूँगा कि मैं माड़ा ही हाँ। जरा मेरी राय है बहुत जी, एक बहुत नेक दिल हम्बल इंसान हो तुहाडा नजरिया जी, फील होंदा पॉजिटिविटी मिलदी थोड़े तो ना, जद भी थोड़े नाल गल भी हुंदी फोन ते बस मिलके भी इहना कि भी बाबा जी दी कृपा नाल जो अंदरों मैं उही देखण दी कोशिश करदा, जो अंदर हैगा उही बोलण दी कोशिश करदा। मैं झूठ मिते नहीं बोलिया जांदा हैगा। कई मेरे कोल आर्टिस्ट भी आउंदे ने, सिंगर आउंदे ने नवें मुंडे, जे उहनां च कुछ मैनूं लगदा हुंदा कि मैं इहदे लई वधिया काम नहीं कर सकदा, यानी मीनस कि उह वधिया नहीं गाउंदा, तां मैं उह तों म्यूजिकली वैसे ही पैसे नहीं फड़दा, अपनी दिहाड़ी पा लां। मैनूं इह हुंदा कि यार उहदा पैसे वेस्ट हो जाणे ने, तो मैं ना ही खर्चावां तां ज़्यादा वधिया, फिर उत्थे सच्चा होना जरूरी है। फिर मैनूं इक वार दस दिंदा भरा भी तू रहण दे जां, थोड़ी मेहनत कर लै, अपने काम दे लई ईमानदारी, हाँ अपने काम लई ईमानदारी जरूरी है। सो ये हर एक चीज़ पैसा नहीं मतलब ना ना, सो ये पे भी कर दी तुहानूं। क्या बात है, क्या जी, कितना कितना पे कर दी। सो ये सुकून बहुत है, बट जी वही है ना, मतलब एक रोटी उही खाओ जिहड़ी मतलब जो बंदे नूं अपने हक दी कमाई कहिंदे, हक दी कमाई दी। सो झूठ तूफान ना बोलो, मिस कमिटमेंट ना करो, जिन्ना कर सकते हो उन्ना कर लो। जो एक लोड़ तो बाद उइयों हवा च छड़न दा कि मैं आई कर दूँ, मैं वो कर दूँ, आजा यार मैं सच्चों मैं जे कर सकदा हुंदा मैं तां वी कहना कि मित्ते नहीं होना हैगा, बिना दसे करदा तां वह ज़्यादा वधिया, कह के नहीं कहिंदा हैगा भी हाँ पा चक देंगे फटे, वह नहीं मित्ते हुंदा हैगा। ऊँ चाहे बाबा जी चुका देने फटे, कोई चक्कर नहीं, वह करना तो वह नहीं हुंदा पिछे बंदे दा, तां उइयों नौ लगदा। अच्छा भाजी लास्ट क्वेश्चन आया है जी, तुसीं बहुत वड्डे वड्डे सिंगर प्रोड्यूस कीते आ जी, है ना, तां तुसीं एज़ अ सिंगर डायलॉग बोलने लई वॉयस ओवर करने लई जिहड़ा बेस हुंदा ना, सो जां एक बेस जिवें सुरेंद्र शिंदा जी भाई उहनां दा सीगा, है ना, ते जां भाई दुर्गिन गिल उहनां दा, वह तो क्या बात ने, उन्होंने को रेंज भी सी गले की, और टंग के भी गा लेंदे सीगे, बट मेरी रेंज नहीं हैगी। मैं जे गाना चाह तो मैं थरड़े नीवे सुरां ते मैं जिहड़ा हैगा ते वो जानी गज़ल वास्ते तो वधिया माहौल है, पर पंजाबी गाने वास्ते नहीं। सो मैनूं अपनी लिमिटेशनस का पता है, तां करके मैं कदे ट्राई नहीं किया हैगा। वो जिहड़ा गाउण वाला शौक आ वह मेरा म्यूजिक कंपोज करते करते निकल जांदा है। वो तो हैगा सी सानूं शौक, नहीं उस तरह का खास शौक नहीं, सही दसा कि मैं झूठ नहीं बोलता कि मैं सिर्फ एक्टर बनने का ही शौक सी। म्यूजिक का वैसे शौक सी कि मैं शुरू तो ही हारमोनियम बजाऊंदा आ रहा, तो सीखा नहीं कितों भी, वो मालक की कृपा है, वो अंदर ही है। सो वह भी बनना ही बनना सी, बचपन च दो चीज़ा लिखता हूँ मैं कापी पर कि स्टारिंग फिल्म का नाम लिख लेना, फिर लिखना स्टारिंग अपना ना, फिर थले लिखना म्यूजिक, म्यूजिक के भी नाल ना लिख देना अपना। सो दोनों चीज़ा बाबे ने चोली पातियां ने। पंजाबी थिएटर अकैडमी के सारे दर्शकों वीरां पैणा दोस्तों मित्रों एको गुजारिश है तुहाडे अपने डेविड सिंह वालों कि ऑलवेज पॉजिटिव, बी पॉजिटिव, नैगेटिविटी तो दूर रहो, हमेशा वधिया सोचो, मेहनत करो। जे तुसीं आर्टिस्ट बनना चाहते हो तो खूब सारी मेहनत करनी पैनी है तुहानू, स्ट्रगल हर एक इंसान की लाइफ
ਆਉਂਦੀ ਹੈ ਕਰਨੀ ਪੈਂਦੀ ਵੀ ਹੈ ਕੋਈ ਕਿਸਮਤ ਵਾਲੀ ਹੁੰਦੇ ਨੇ ਜਿਹੜੇ ਜਿਨ੍ਹਾਂ ਨੂੰ ਰਾਤੋਂ ਰਾਤ ਬਿਨਾਂ ਕੁਛ ਕੀਤੇ ਸਟਾਰਡਮ ਮਿਲ ਜਾਂਦਾ ਪਰ ਬਹੁਤੇ ਜੇ ਤੁਸੀਂ ਆਪਣੀ ਹਿਸਟਰੀ ਚੈੱਕ ਕਰੋਗੇ ਤਾਂ ਹਰ ਇੱਕ ਬੰਦੇ ਦੇ ਪਿੱਛੇ ਬਹੁਤ ਲੰਬੀ ਸਟਰਗਲ ਹੈ ਮੇਰੀ ਆਪਣੀ ਲਾਈਨ 'ਚ ਮੈਨੂੰ 30-32 ਸਾਲ ਹੋ ਚੁੱਕੇ ਨੇ ਸੋ ਉਸ ਸਟਰਗਲ ਤੋਂ ਭੱਜੋ ਨਾ ਮਿਹਨਤ ਕਰੋ ਪੋਜ਼ਿਟਿਵ ਰਹੋ ਨੀਚੇ ਜਿਹੜੇ ਬੈਡ ਕਮੈਂਟ ਨੇ ਨੈਗੇਟਿਵਿਟੀ ਹੈ ਜਾਂ ਉਸ ਤਰ੍ਹਾਂ ਦੀ ਉਹ ਤੋਂ ਆਪਾਂ ਉਹਨੂੰ ਅਵੋਇਡ ਕਰੋ ਅੱਛੇ ਕ੍ਰਿਟਿਕਸ ਬਣੋ ਬਸ ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ ਥੈਂਕ ਯੂ ਸੋ ਮੱਚ ਜੀ ਥੈਂਕ ਯੂ ਹਰਵਿੰਦਰ ਵੀਰ ਅਤੇ ਤੁਹਾਡੀ ਪੂਰੀ ਟੀਮ ਦਾ ਕਿ ਤੁਸੀਂ ਅੱਜ ਮੇਰਾ ਦਿਨ ਬਣਾਤਾ ਇੱਕ ਸਰਪ੍ਰਾਈਜ਼ ਦੇ ਦਿੱਤੀ ਅਤੇ ਮੇਰਾ ਅੱਜ ਸੱਚੀ ਇਹ ਪਲੈਨ ਨਹੀਂ ਸੀਗਾ ਬਟ ਕਿਉਂਕਿ ਤੁਹਾਡੇ ਨਾਲ ਪਿਆਰ ਹੈ ਤੁਸੀਂ ਕਦੇ ਵੀ ਆ ਜਾ ਸਕਦੇ ਹਾਂ ਸੋ ਵਧੀਆ ਲੱਗਿਆ ਅਤੇ ਇਸ ਜਿਹੜੀ ਹੈਗੀ ਲੜੀ ਹੈ ਇਹਨੂੰ ਤੁਸੀਂ ਅੱਗੇ ਵੀ ਤੋਰਿਓ ਮੇਰੇ ਖਿਆਲ ਨਾਲ ਵਧੀਆ ਜਿਹੜੇ ਦੋਸਤ ਮਿੱਤਰ ਕੋਲ ਤੁਸੀਂ ਜਾਓਗੇ ਉਹ ਇੰਜੋਏ ਕਰਨਗੇ ਤੁਹਾਡੀ ਟੀਮ ਨਾਲ ਮੇਰੇ ਖਿਆਲ ਨਾਲ ਸੋ ਮੇਰੇ ਵੱਲੋਂ ਗੁੱਡ ਵਿਸ਼ਿਜ਼ ਨੇ ਮੇਰੇ ਵੱਲੋਂ ਆਲ ਦੀ ਬੈਸਟ ਪੰਜਾਬੀ ਥੀਏਟਰ ਅਕੈਡਮੀ ਦੀ ਪੂਰੀ ਟੀਮ ਨੂੰ ਕਿ ਚੱਕ ਦਿਓ ਫਟੇ ਸਬਸਕ੍ਰਾਈਬਰ ਮੈਂ ਤਾਂ ਕਹਿੰਦਾ ਤੁਹਾਡੇ ਮਿਲੀਅਨਾਂ ਦੇ ਵਿੱਚ ਹੋਣ ਅਤੇ ਜ਼ਿਆਦਾ ਤੋਂ ਜ਼ਿਆਦਾ ਤੁਹਾਡੇ ਨਾਲ ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੀ ਤੁਹਾਡੀ ਆਡੀਅੰਸ ਹੈ ਉਹ ਤੁਹਾਡੇ ਨਾਲ ਜੁੜੇ ਅਤੇ ਨਵੇਂ ਟੈਲੈਂਟ ਨੂੰ ਤੁਸੀਂ ਮੌਕਾ ਪਲੈਟਫਾਰਮ ਦਿੰਦੇ ਰਹੋ ਇਹ ਮੇਰੀਆਂ ਗੁੱਡ ਵਿਸ਼ਿਜ਼ ਨੇ ਥੈਂਕ ਯੂ ਸੋ ਮੱਚ ਜੀ ਥੈਂਕ ਯੂ ਸੋ ਮੱਚ ਤੁਸੀਂ ਆਪਣਾ ਅੱਜ ਕੀਮਤੀ ਸਮਾਂ ਦਿੱਤਾ ਸਾਨੂੰ ਵੈਲਕਮ ਮੈਂ ਇੱਦਾਂ ਹੀ ਦੁਆ ਕਰਦਾ ਜਿੱਦਾਂ ਤੁਸੀਂ ਹੁਣ ਅੱਛਾ ਕੰਮ ਕਰ ਰਹੇ ਹੋ ਪੰਜਾਬੀ ਇੰਡਸਟਰੀ ਦੇ ਵਿੱਚ ਇੱਦਾਂ ਹੀ ਕੰਮ ਕਰਦੇ ਰਹੋ ਅਤੇ ਮੈਨੂੰ ਮਾਣ ਹੋਊਗਾ ਕਿ ਮੈਂ ਵੀ ਭਾਜੀ ਦਾ ਫਰੈਂਡ ਆ ਛੋਟਾ ਭਰਾ ਆ ਮੇਰੀਆਂ ਦੁਆਵਾਂ ਤੁਹਾਡੇ ਨਾਲ ਨੇ ਥੈਂਕ ਯੂ ਭਾਜੀ ਚੱਕ ਦਿਓ ਫਟੇ ਥੈਂਕ ਯੂ ਸੋ ਮੱਚ ਭਾਜੀ ਤਾਂ ਇਹ ਸੀ ਫੇਮਸ ਮਿਊਜ਼ਿਕ ਡਾਇਰੈਕਟਰ ਐਂਡ ਐਕਟਰ ਡੇਵੀ ਸਿੰਘ ਭਾਜੀ ਅਸੀਂ ਤੁਹਾਨੂੰ ਇਹਨਾਂ ਦਾ ਡੇਲੀ ਦਾ ਡੇ ਟੂ ਡੇ ਸਕੈਡਿਊਲ ਦਿਖਾਇਆ ਉਮੀਦ ਕਰਦਾ ਪਸੰਦ ਆਇਆ ਹੋਊਗਾ ਅਤੇ ਮਿਲਾਂਗੇ ਆਪਾਂ ਬਹੁਤ ਜਲਦ ਕਿਸੇ ਹੋਰ ਸੈਲੀਬ੍ਰਿਟੀ ਦੇ ਨਾਲ ਕਰਾਂਗੇ ਉਹਨਾਂ ਦੇ ਨਾਲ ਆਪਾਂ ਦਿਲ ਦੀਆਂ ਗੱਲਾਂ ਉਹਨਾਂ ਦਾ ਡੇ ਟੂ ਡੇ ਸਕੈਡਿਊਲ ਦਿਖਾਵਾਂਗੇ ਤਦ ਤੱਕ ਤੁਸੀਂ ਸਾਡਾ ਚੈਨਲ ਲਾਈਕ ਕਰੋ ਸਬਸਕ੍ਰਾਈਬ ਕਰੋ ਅਤੇ ਸ਼ੇਅਰ ਕਰੋ ਤਦ ਤੱਕ ਆਪਣਾ ਦਾ ਖਿਆਲ ਰੱਖੋ ਆਪਣੇ ਬੱਚਿਆਂ ਦਾ ਖਿਆਲ ਰੱਖਿਓ ਜੈ ਹਿੰਦ